ਸ੍ਰੀ ਵਾਹਿਗੁਰੂ ਜੀ। ਸ੍ਰੀ ਨਾਨਕ ਪਾਦ ਪੰਕਜ ਬੰਦਨ, ਪਾਦ ਪੰਕਜ ਬੰਦਨ। ਸਿਮਰੋ ਅੰਗਦ ਦੋਖ ਨਿਕੰਦਨ। ਅਮਰਦਾਸ ਗੁਰ ਹਿਰਦੈ ਧਿਆਵੋ, ਹਿਰਦੈ ਧਿਆਵੋ। ਸ੍ਰੀ ਗੁਰੂ ਰਾਮਦਾਸ ਗੁਣ ਗਾਵੋ। ਗੁਰੂ ਅਰਜਨ ਬਿਗਨਨ ਕੇ ਨਾਸਕ, ਬਿਗਨਨ ਕੇ ਨਾਸਕ। ਸ੍ਰੀ ਹਰਿਗੋਬਿੰਦ ਸ਼ੁਭ ਸੁਮਤਿ ਪ੍ਰਕਾਸ਼ਕ। ਗੁਰੂ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਸ੍ਰੀ ਹਰਿ ਕ੍ਰਿਸ਼ਨ ਮਨਾਏ ਬਹੋਰੀ। ਗੁਰੂ ਤੇਗ ਬਹਾਦਰ ਪਰਮ ਕਿਰਪਾਲਾ, ਪਰਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸਿੰਘ ਬਿਸਾਲਾ। ਤਰੋਂ ਤਰਾਂ ਪਰ ਪੁਨ ਪੁਨ ਸੀਸਾ, ਪੁਨ ਪੁਨ ਸੀਸਾ। ਬੰਦੋ ਬਾਰ ਬਾਰ ਜਗਦੀਸਾ। ਜਿਸ ਮਹਿ ਅੰਮ੍ਰਿਤ ਗਿਆਨ ਹੈ, ਮਾਨਕ ਭਗਤ ਵੈਰਾਗ। ਸ੍ਰੀ ਗੁਰੂ ਗ੍ਰੰਥ ਸਾਹਿਬ ਉਦਦ ਬੰਦੋ ਕਰ ਅਨੁਰਾਗ। ਸ੍ਰੀ ਗੁਰੂ ਸ਼ਬਦ ਕਮਾਏ ਜਿਨ, ਜੀਤੇ ਪੰਜ ਬਿਕਾਰ। ਤਿਨ ਸੰਤਨ ਕੋ ਬੰਦਨਾ, ਸਿਰ ਚਰਨਨ ਪਰ ਧਾਰ। ਏਕ ਓੰਕਾਰਾ ਸਤਿਗੁਰੂ, ਤਿਹ ਪ੍ਰਸਾਦ ਸਚ ਹੋਏ। ਵਾਹਿਗੁਰੂ ਜੀ ਕੀ ਫਤਿਹ। ਵਿਘਨ ਵਿਨਾਸ਼ਨ ਸੋਏ। ਕਹਾ ਬੁੱਧ ਪ੍ਰਭ ਤੁਛ ਹਮਾਰੀ, ਬਰਨ ਸਕੈ ਮਹਿਮਾ ਜੋ ਤਿਹਾਰੀ। ਹਮ ਨ ਸਕਤ ਕਰ ਸਿਫਤ ਤੁਮਾਰੀ, ਆਪ ਲਿਹੋ ਤੁਮ ਕਥਾ ਸੁਧਾਰੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ੍ਰੀ ਬਾਲਾ ਸੰਦੁਰਵਾਚ ਦੋਹਰਾ, ਤਿਹ ਪਾਛੇ ਸ੍ਰੀ ਸਤਿਗੁਰੂ, ਕਰ ਬਹੁ ਆਪਨ ਦੁਰਾਵ। ਮਤ ਸੁਭਾਵ ਆਨੰਦ ਮਹਿ, ਕਰਹਿ ਨ ਕਛੂ ਲਖਾਵ। ਤਿਹ ਪਾਛੇ ਸ੍ਰੀ ਸਤਿਗੁਰੂ, ਕਰ ਬਹੁ ਆਪਨ ਦੁਰਾਵ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਿਤ ਪਾਵਨ ਭਗਤ ਵਛਲ, ਕਿਰਪਾ ਦੇ ਖਜ਼ਾਨੇ ਜੋਤ ਰੂਪ। ਚਬਰ ਛਤਰ ਤਖਤ ਦੇ ਮਾਲਕ, ਪ੍ਰਤੱਖ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿਖੇ ਮਿਲ ਜੁੜ ਬੈਠੀ ਗੁਰੂ ਰੂਪ, ਗੁਰੂ ਪਿਆਰੀ, ਗੁਰੂ ਖਾਲਸਾ ਸਾਧ ਸੰਗਤ ਜੀਓ। ਆਪ ਸਾਰੇ ਵਡਭਾਗੀ ਹੋ। ਸੋ ਪਰਸੋਂ ਰੋਜ਼ ਤੋਂ ਜਥੇਦਾਰ ਬਾਬਾ ਜੋਗਿੰਦਰ ਸਿੰਘ ਸਾਹਿਬ ਜੀ ਰਕਬੇ ਵਾਲੇ, ਉਹਨਾਂ ਦੇ ਸਮੇਤ ਜੋ ਯੂਕੇ ਦੇ ਨਿਹੰਗ ਸਿੰਘ ਗੁਰ ਕੀ ਲਾਡਲੀਆਂ ਫੌਜਾਂ ਗੁਰੂ ਤੇਗ ਬਹਾਦਰ ਸਾਹਿਬ ਗੁਰਦੁਆਰਾ ਹਡਸਫੀਲਡ ਵਿਖੇ ਆ ਕਰਕੇ
ਇੱਥੇ ਪਰਸੋਂ ਰੋਜ਼ ਤੋਂ ਦੀਵਾਨ ਸਤਿਗੁਰਾਂ ਦੀ ਕਿਰਪਾ ਨਾਲ ਸਜਾ ਰਹੇ ਹਨ। ਆਪ ਸਾਰੀ ਸੰਗਤ ਵਡਭਾਗੀ ਹੋ, ਸਤਿਗੁਰਾਂ ਦੀ ਹਜ਼ੂਰੀ ਵਿੱਚ ਬੈਠ ਕਰਕੇ ਦੀਵਾਨ ਸਰਵਨ ਕਰ ਰਹੇ ਹੋ, ਲਾਹਾ ਪ੍ਰਾਪਤ ਕਰ ਰਹੇ ਹੋ ਸਾਧ ਸੰਗਤ ਜੀ। ਸੋ ਜਿਸ ਤਰ੍ਹਾਂ ਪਿਛਲੇ ਦਿਨਾਂ ਵਿੱਚ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਤਿਨਾਂ ਦਾ ਪ੍ਰਕਾਸ਼ ਦਿਹਾੜਾ ਸਮੂਹ ਖਾਲਸੇ ਪੰਥ ਨੇ ਮਨਾਇਆ ਹੈ। ਸਾਧ ਸੰਗਤ ਜੀ, ਉਹ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜਿਨ੍ਹਾਂ ਦੇ ਬਾਰੇ ਭਾਈ ਗੁਰਦਾਸ ਜੀ ਲਿਖਦੇ ਹਨ, ਦਲ ਪੰਜਨ ਗੁਰ ਸੂਰਮਾ, ਵੱਡ ਜੋਧਾ ਬਹੁ ਪਰ ਉਪਕਾਰੀ। ਸੋ ਦਲਾਂ ਨੂੰ ਨਾਸ਼ ਕਰਨ ਵਾਲੇ ਸਤਿਗੁਰੂ ਜੀ, ਦਲ ਪੰਜਨ ਗੁਰ ਸੂਰਮਾ। ਸੋ ਅਗਿਆਨ ਦੇ ਹਨੇਰੇ ਨੂੰ ਦੂਰ ਕਰਕੇ ਗਿਆਨ ਦਾ ਪ੍ਰਕਾਸ਼ ਕਰਕੇ ਗੁਰੂ ਸੂਰਮਾ, ਸਭ ਤੋਂ ਵੱਡੇ ਸੂਰਮੇ, ਵੱਡ ਜੋਧਾ, ਸੋ ਸਭ ਤੋਂ ਵੱਡੇ ਯੋਧੇ, ਬਹੁ ਪਰ ਉਪਕਾਰੀ। ਅਤੇ ਨਾਲ ਦੀ ਨਾਲ ਸਤਿਗੁਰੂ ਜੀ ਬਹੁਤ ਹੀ ਪਰਉਪਕਾਰ ਵਾਲੇ ਹਨ। ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ, ਤਿਨਾਂ ਦਾ ਪ੍ਰਕਾਸ਼ ਦਿਹਾੜਾ ਸਮੂਹ ਖਾਲਸੇ ਪੰਥ ਨੇ ਮਨਾਇਆ ਹੈ। ਪਿਛਲੇ ਦਿਨਾਂ ਵਿੱਚ ਉਹਨਾਂ ਨੇ ਮੀਰੀ ਪੀਰੀ ਦਾ ਸਿਧਾਂਤ ਜੋ ਖਾਲਸੇ ਪੰਥ ਵਿੱਚ ਸੋ ਸਮਝਾਇਆ ਹੈ ਸਮੂਹ ਖਾਲਸਿਆਂ ਨੂੰ, ਮੀਰੀ ਪੀਰੀ ਦਾ ਸਿਧਾਂਤ। ਤੇ ਉਹੀ ਮੀਰੀ ਪੀਰੀ ਦਾ ਸਿਧਾਂਤ, ਉਹ ਮੀਰੀ ਪੀਰੀ ਦਾ ਸਿਧਾਂਤ ਨੂੰ ਲੈ ਕਰਕੇ ਜਿਨ੍ਹਾਂ ਨੇ ਜਿਹੜੇ ਪਿਛਲੇ ਹਫ਼ਤਿਆਂ ਵਿੱਚ ਸਮੂਹ ਖਾਲਸਿਆਂ ਨੇ ਜੋ ਉਸ ਮਹਾਨ ਸ਼ਹੀਦਾਂ ਨੂੰ ਯਾਦ ਕੀਤਾ ਹੈ, ਉਸ ਮਹਾਨ ਸ਼ਹੀਦ ਜਿਨ੍ਹਾਂ ਨੇ ਮੀਰੀ ਅਤੇ ਪੀਰੀ ਦਾ ਸਿਧਾਂਤ ਨੂੰ ਲੈ ਕਰਕੇ ਜੋ ਜ਼ਾਲਮ ਹਕੂਮਤ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਉੱਤੇ ਹਮਲਾ ਕੀਤਾ ਹੈ, ਚੜ੍ਹ ਕਰਕੇ ਆਏ ਹਨ। ਉਸ ਮਹਾਨ ਸ਼ਹੀਦਾਂ ਨੇ ਸੋ ਉਸ ਸਿਧਾਂਤ ਨੂੰ ਲੈ ਕਰਕੇ ਡਟ ਕੇ ਮੁਕਾਬਲਾ ਕੀਤਾ ਹੈ। ਸਾਧ ਸੰਗਤ ਜੀ, ਅਸੀਂ ਪਿਛਲੇ ਹਫ਼ਤੇ ਸਰਵਣ ਕੀਤਾ ਸੀ ਇਤਿਹਾਸ ਵਿੱਚ ਜਿਹੜੇ ਬ੍ਰਾਹਮਣ ਸੀ, ਜੋ ਛਤਰੀ ਬ੍ਰਾਹਮਣ ਸੀ, ਉਹ ਫਿਰ ਜਦੋਂ ਬਾਬਾ ਮਹਿਤਾ ਕਾਲੂ ਜੀ ਨੇ ਵੇਖਣਾ ਕੀਤਾ ਕਿ ਸਤਿਗੁਰਾਂ ਦੀ ਉਮਰ ਵੱਡੀ ਹੋ ਗਈ ਹੈ, ਸਤਿਗੁਰਾਂ 'ਤੇ ਜਨੇਊ ਪਾਇਆ ਜਾਵੇ, ਸੋ ਉਸੇ ਬ੍ਰਾਹਮਣਾਂ ਨੇ ਆ ਕਰਕੇ ਫਿਰ ਜਦੋਂ ਕੋਸ਼ਿਸ਼ ਕੀਤੀ ਸਤਿਗੁਰਾਂ 'ਤੇ ਜਨੇਊ ਪਾਉਣ ਦਾ, ਸਤਿਗੁਰਾਂ ਨੇ ਉਹ ਸਾਰੀ ਮਤ ਖੰਡਨ ਕਰਕੇ ਉਹ ਸ਼ੁਰੂਆਤ ਤੋਂ ਹੀ ਸਾਧ ਸੰਗਤ ਜੀ ਬੜੀ ਈਰਖਾ ਹੈ। ਤੇ ਉੱਥੋਂ ਹੀ ਲੈ ਕਰਕੇ ਸਮੂਹ ਜੋ ਇਤਿਹਾਸ ਅਸੀਂ ਸਰਵਨ ਕਰਦੇ ਹਾਂ ਗੁਰੂ ਖਾਲਸੇ ਦਾ, ਗੁਰੂਆਂ ਦਾ ਇਤਿਹਾਸ ਅਸੀਂ ਸਰਵਨ ਕਰਦੇ ਹਾਂ। ਬਹੁਤੀ ਵਾਰੀ ਜੋ ਜ਼ਾਲਮ ਸਰਕਾਰਾਂ ਨੇ ਬਹੁਤੀ ਕੋਸ਼ਿਸ਼ ਕੀਤੀ ਹੈ ਖਾਲਸੇ ਪੰਥ ਨੂੰ ਖਤਮ ਕਰਨ ਵਾਸਤੇ, ਸਿੱਖੀ ਦਾ ਪ੍ਰਚਾਰ ਖਤਮ ਕਰਨ ਵਾਸਤੇ ਬਹੁਤੀ ਕੋਸ਼ਿਸ਼ ਕੀਤੀ ਹੈ, ਪਰ ਉੱਥੇ ਹੀ ਨਾਸ ਹੋ ਜਾਂਦੇ ਹਨ। ਅਤੇ ਸਾਧ ਸੰਗਤ ਜੀ, ਜਿੰਨਾ ਵੱਧ ਸਾਡੇ ਸ਼ਹੀਦਾਂ ਦਾ ਖੂਨ ਡੁੱਲਦਾ ਹੈ ਧਰਤੀ ਉੱਤੇ, ਉਨਾ ਹੀ ਵੱਧ ਸਾਡਾ ਖਾਲਸਾ ਪੰਥ ਵੱਧਦਾ ਹੈ, ਉਨਾ ਹੀ ਵੱਧ ਚੜ੍ਹਦੀ ਕਲਾ ਵਿੱਚ ਹੁੰਦਾ ਹੈ ਖਾਲਸਾ ਪੰਥ। ਸੋ ਸਾਧ ਸੰਗਤ ਜੀ, 1947 ਵਿੱਚ ਇਹਨਾਂ ਨੇ ਕੋਸ਼ਿਸ਼ ਕੀਤੀ ਸੀ ਪੰਜਾਬ ਨੂੰ ਅੱਡੋ ਅੱਡ ਕਰਕੇ ਸਿੱਖਾਂ ਨੂੰ ਤੋੜਨ ਵਾਸਤੇ, ਉਦੋਂ ਕੋਸ਼ਿਸ਼ ਕੀਤੀ ਸੀ। ਸੋ 1984 ਵਿੱਚ ਇਹਨਾਂ ਨੇ ਗੋਲੀਆਂ ਮਾਰ ਮਾਰ ਕੇ ਕੋਸ਼ਿਸ਼ ਕੀਤੀ ਸੀ ਸਾਰੇ ਸਿੱਖਾਂ ਨੂੰ ਖਤਮ ਕਰਨ ਨੂੰ, ਨੌਜਵਾਨੀ ਨੂੰ ਖਤਮ ਕਰਨ ਨੂੰ, ਤੇ ਉੱਥੇ ਵੀ ਫੇਲ ਹੋ ਗਏ। ਤੇ ਹੁਣ ਵੀ ਸਾਧ ਸੰਗਤ ਜਿਸ ਤਰ੍ਹਾਂ ਸਾਨੂੰ ਸਾਰਿਆਂ ਨੂੰ ਪਤਾ, ਸੋ ਬਹੁਤ ਸਾਰਾ ਇਹਨਾਂ ਨੇ ਨਸ਼ਾ ਫੈਲਾਇਆ ਹੋਇਆ ਹੈ ਪੰਜਾਬ ਵਿੱਚ ਸਾਡੀ ਨੌਜਵਾਨੀ ਨੂੰ ਖਤਮ ਕਰਨ ਵਾਸਤੇ, ਸਾਡੇ ਸਿੱਖਾਂ ਨੂੰ ਖਤਮ ਕਰਨ ਵਾਸਤੇ ਬਹੁਤ ਸਾਰੀ ਜੋ ਨਸ਼ਾ ਫੈਲਾਇਆ ਹੈ ਪੰਜਾਬ ਵਿੱਚ, ਅਤੇ ਬਹੁਤੇ ਤਰੀਕੇ ਵਰਤਦੇ ਹਨ ਸਿੱਖਾਂ ਨੂੰ ਗੁਲਾਮ ਰੱਖਣ ਵਾਸਤੇ। ਸੋ ਸਾਧ ਸੰਗਤ ਜੀ, ਜਦੋਂ ਅਸੀਂ ਸਰਵਨ ਕਰਦੇ ਹਾਂ ਸੰਤ ਜਰਨੈਲ ਸਿੰਘ ਮਹਾਂਪੁਰਖ, ਸਾਰੇ ਸੋਚਦੇ ਹਨ ਕਿ ਉਦੋਂ ਹੀ ਸਾਰਾ ਮੋਰਚਾ ਸ਼ੁਰੂ ਹੋਇਆ ਹੈ, ਪਰ ਅਸਲ ਵਿੱਚ ਸਾਧ ਸੰਗਤ ਜੀ ਸੰਤ ਗਿਆਨੀ ਕਰਤਾਰ ਸਿੰਘ ਜੀ ਮਹਾਂਪੁਰਖ ਜੋ 13ਵੇਂ ਮੁਖੀ ਦਮਦਮੀ ਟਕਸਾਲ ਦੇ ਹੋਏ ਹਨ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਚਲਾਈ ਹੋਈ ਦਮਦਮੀ ਟਕਸਾਲ, ਸੋ ਉਹਨਾਂ ਤੋਂ ਲੈ ਕਰਕੇ ਸੋ ਪਹਿਲਾਂ ਤੋਂ ਹੀ ਇੱਕ ਵਾਰੀ ਦਿੱਲੀ ਵਿੱਚ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਨੂੰ ਉੱਥੇ ਦਿੱਲੀ ਵਿੱਚ ਮਨਾਇਆ ਸੀ। ਅਤੇ ਸਾਰੇ ਪਖੰਡੀ ਲੀਡਰ ਸਟੇਜ ਤੇ ਬੈਠੇ ਹੋਏ ਹਨ, ਅਤੇ ਨਾਲ ਹੀ ਸੰਤ ਗਿਆਨੀ ਕਰਤਾਰ ਸਿੰਘ ਜੀ ਮਹਾਂਪੁਰਖ ਵੀ ਸਟੇਜ ਤੇ ਸਜੇ ਹੋਏ ਹਨ। ਜਦੋਂ ਇੰਦਰਾ ਗਾਂਧੀ ਵਿੱਚ ਆਉਂਦੀ ਹੈ ਦਰਬਾਰ ਵਿੱਚ, ਸਾਰੇ ਜਿਹੜੇ ਪਖੰਡੀ ਲੀਡਰ ਹਨ ਉਹ ਖੜੇ ਹੋ ਜਾਂਦੇ ਹਨ ਸਤਿਗੁਰਾਂ ਦੀ ਹਜ਼ੂਰੀ ਵਿੱਚ। ਇਕੱਲੇ ਹੀ ਸੰਤ ਗਿਆਨੀ ਕਰਤਾਰ ਸਿੰਘ ਜੀ ਮਹਾਂਪੁਰਖ ਉੱਤੇ ਚੌਂਕੜੇ ਵਿੱਚ ਸਜੇ ਰਹਿੰਦੇ ਹਨ। ਤੇ ਫਿਰ ਜਦੋਂ ਬੁਲਾਰਿਆਂ ਦਾ ਸਮਾਂ ਆਉਂਦਾ ਹੈ, ਬੁਲਾਰੇ ਇਸ ਤਰ੍ਹਾਂ ਕਹਿੰਦੇ ਹਨ ਕਿ ਜਿਹੜਾ ਇੱਕ ਵਾਰੀ ਦਿੱਲੀ ਦਾ ਤਖਤ ਫਤਵੇ ਜਾਰੀ ਕਰਦਾ ਸੀ, ਉਹੀ ਹੁਣ ਦਿੱਲੀ ਤਖਤ ਆ ਕਰਕੇ ਸਤਿਗੁਰਾਂ ਦੀ ਹਜ਼ੂਰੀ ਵਿੱਚ ਨਮਸਕਾਰਾਂ ਕਰਦਾ ਹੈ। ਤੇ ਇਸੇ ਤਰ੍ਹਾਂ ਫਿਰ ਇੰਦਰਾ ਗਾਂਧੀ ਵੀ ਬੋਲਦੀ ਹੈ ਵੀ ਬਹੁਤ ਸਾਰੀ ਗਰੀਬੀ ਆ ਗਈ ਹੈ ਸੋ ਪੰਜਾਬ ਵਿੱਚ ਇਸ ਤਰ੍ਹਾਂ। ਤੇ ਫਿਰ ਸਾਧ ਸੰਗਤ ਜੀ, ਜਦੋਂ ਸੰਤ ਗਿਆਨੀ ਕਰਤਾਰ ਸਿੰਘ ਜੀ ਮਹਾਂਪੁਰਖਾਂ ਦਾ ਸਮਾਂ ਆਉਂਦਾ ਹੈ, when it comes to the time of ਸੰਤ ਗਿਆਨੀ ਕਰਤਾਰ ਸਿੰਘ ਜੀ to speak, ਸੰਤ ਗਿਆਨੀ ਕਰਤਾਰ ਸਿੰਘ ਜੀ ਆਰੰਭ ਦਾ ਪ੍ਰਚਾਰ that they're going to do, ਉਦੋਂ ਆਰੰਭ ਕਰਦੇ ਹਨ, ਇਸ ਤਰ੍ਹਾਂ ਆਰੰਭ ਕਰਦੇ ਹਨ
ਸਿਰ ਜਾਵੇ ਤਾਂ ਜਾਵੇ, ਸਾਡਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਸਾਡਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਸਾਡਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਸਾਡਾ ਸਿੱਖੀ ਸਿਦਕ ਨਾ ਜਾਵੇ। ਸੋ ਇਸ ਤਰ੍ਹਾਂ ਸੰਤ ਗਿਆਨੀ ਕਰਤਾਰ ਸਿੰਘ ਜੀ ਮਹਾਂਪੁਰਖ ਜੋ ਪ੍ਰਚਾਰ ਆਰੰਭ ਕਰਦੇ ਹਨ ਤੇ ਫਿਰ ਨਾਲ ਹੀ ਕਹਿ ਦਿੰਦੇ ਹਨ, ਬਚਨ ਕਰ ਦਿੰਦੇ ਹਨ ਕਿ ਜਿਹੜਾ ਤੁਸੀਂ ਦਿੱਲੀ ਤਖਤ ਦੀ ਗੱਲ ਕਰਦੇ ਹੋ, ਇੰਦਰਾ ਗਾਂਧੀ ਨੂੰ ਸਮਝਾਉਂਦੇ ਹਨ ਉਸੇ ਵਕਤ ਕਿ ਜੇ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨਾ ਸ਼ਹੀਦੀ ਪਾਉਂਦੇ, ਫਿਰ ਜਿਹੜੀ ਉਹੀ ਇੰਦਰਾ ਗਾਂਧੀ ਇੱਥੇ ਬੁਰਕੇ ਵਿੱਚ ਆਉਂਦੀ। ਤੇ ਨਾਲ ਹੀ ਕਹਿੰਦੇ ਸੰਤ ਜੀ ਕਿ ਜਿੰਨੇ ਵੀ ਰੋਮ ਹਨ ਇੰਦਰਾ ਗਾਂਧੀ ਦੇ ਸਰੀਰ ਉੱਤੇ, ਉਹਨੇ ਵਾਰੀ ਜਨਮ ਲੈ ਕੇ ਸਤਿਗੁਰਾਂ ਦੀ ਹਜ਼ੂਰੀ ਵਿੱਚ ਮੱਥਾ ਟੇਕ ਕੇ ਨਮਸਕਾਰਾਂ ਕਰੇ, ਫੇਰ ਵੀ ਨਹੀਂ ਉਹ ਜੋ ਕਰਜ਼ਾ ਉਤਾਰ ਸਕਦੀ ਇੰਦਰਾ ਗਾਂਧੀ। ਸੋ ਇੰਨਾ ਹੈ, ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੀ ਸ਼ਹੀਦੀ ਕਰਕੇ ਹੀ ਇਹਨਾਂ ਨੂੰ ਜੋ ਤਖਤ ਮਿਲਿਆ ਹੈ। ਸੰਤ ਗਿਆਨੀ ਕਰਤਾਰ ਸਿੰਘ ਜੀ ਫਿਰ ਵੀਰ ਰਸ ਵਿੱਚ ਇਸ ਤਰ੍ਹਾਂ ਪ੍ਰਚਾਰ ਕਰਦੇ ਹਨ। ਤੇ ਉਸੇ ਹੀ ਵਕਤ ਤੋਂ ਜੈਲ ਸਿੰਘ ਵੀ ਬੈਠਾ ਹੋਇਆ ਸੀ ਸਟੇਜ ਉੱਤੇ, ਇੰਦਰਾ ਗਾਂਧੀ ਸਾਰੇ ਵੇਖਦੇ ਸੀ। ਉਦੋਂ ਹੀ ਪਤਾ ਲੱਗ ਗਿਆ ਸੀ ਕਿ ਇਹ ਜਿਹੜੀ ਸਿੱਖ ਕੌਮ ਹੈ, ਖਾਲਸਾ ਪੰਥ ਹੈ, ਇਸ ਤਰ੍ਹਾਂ ਗੁਲਾਮ ਰਹਿਣ ਵਾਲੀ ਨਹੀਂ ਹੈਗੀ। ਤੇ ਉਦੋਂ ਹੀ ਪਤਾ ਲੱਗ ਗਿਆ ਸੀ ਕਿ ਇਹਨਾਂ ਨੇ ਫਿਰ ਮੁਕਾਬਲਾ ਕਰਨਾ ਹੀ ਕਰਨਾ। ਅਤੇ ਫਿਰ ਅੱਗੇ ਇਤਿਹਾਸ ਵਿੱਚ ਵੇਖਦੇ ਹਾਂ ਅਸੀਂ, when we go further in ਇਤਿਹਾਸ, ਇੰਦਰਾ ਗਾਂਧੀ also tries to create ਨਰਕਤਾਰੀ। ਸੋ ਨਰਕਤਾਰੀ ਉਦੋਂ ਵੀ ਸ਼ੁਰੂ ਹੁੰਦੇ ਹਨ ਜਿਹੜੇ ਨਿਰੰਕਾਰੀ ਸੀ। ਤੇ ਉਦੋਂ ਵੀ ਸੰਤ ਗਿਆਨੀ ਕਰਤਾਰ ਸਿੰਘ ਸਾਹਿਬ ਜੀ ਨੇ, ਜਿਸ ਤਰ੍ਹਾਂ ਅਸੀਂ ਸਰਵਣ ਕਰਦੇ ਹਾਂ, ਸੋ 17 ਕਥਾ ਦੀ ਹਾਜ਼ਰੀ ਭਰਦੇ ਹੁੰਦੇ ਸੀ। ਇੱਕ ਦਿਨ ਵਿੱਚ 17 ਵਾਰੀ ਕਥਾ ਕਰਦੇ ਹੁੰਦੇ ਸੀ। ਸੋ ਸੰਤ ਗਿਆਨੀ ਕਰਤਾਰ ਸਿੰਘ ਡਟ ਕੇ ਮੁਕਾਬਲਾ ਕਰਦੇ ਸੀ, ਡਟ ਕੇ ਪ੍ਰਚਾਰ ਕਰਦੇ ਸੀ ਅਗੇਂਸਟ ਥੀਸ ਨਰਕਤਾਰੀਜ਼ that try to do ਪ੍ਰਚਾਰ ਅਗੇਂਸਟ ਸਿੱਖੀ। ਸੋ ਸਾਧ ਸੰਗਤ ਜੀ, ਫਿਰ ਜਦੋਂ ਸਮਾਂ ਆਉਂਦਾ ਹੈ, ਜਦੋਂ ਸੰਤ ਗਿਆਨੀ ਕਰਤਾਰ ਸਿੰਘ ਸਾਹਿਬ ਜੀ ਸਰੀਰ ਛੱਡਦੇ ਹਨ, ਉਦੋਂ ਫਿਰ ਸੰਤ ਗਿਆਨੀ ਜਰਨੈਲ ਸਿੰਘ ਜੀ ਮਹਾਂਪੁਰਖਾਂ ਨੂੰ ਸੋ ਟਕਸਾਲ ਦੀ ਦਸਤਾਰ ਮਿਲਦੀ ਹੈ। ਤੇ ਉਦੋਂ ਫਿਰ ਪਤਾ ਲੱਗਦਾ ਹੈ ਸੰਤਾਂ ਦਾ ਸੂਰਬੀਰ ਯੋਧੇ, ਫਿਰ ਉਦੋਂ ਫਿਰ ਪਤਾ ਲੱਗਦਾ ਹੈ ਵੀ ਇਹ ਸੂਰਬੀਰ ਯੋਧੇ ਹੀ ਹੋਣਗੇ। ਜਦੋਂ ਦਸਤਾਰ ਮਿਲਦੀ ਹੈ, ਸੋ ਅਕਾਲੀ ਉਹ ਤਾਂ ਸਾਰੇ ਵਿਕੇ ਹੋਏ ਸੀ। ਬਾਦਲ ਸਟੇਜ ਉੱਤੇ ਖੜ ਕੇ ਕਹਿੰਦਾ ਹਨ ਕਿ ਇਹ ਜਿਹੜੀ ਟਕਸਾਲ ਹੈ, ਜਿਹੜਾ ਵੀ ਕੁਝ ਮੰਗ ਲਵੇ ਆਪਾਂ ਹਾਜ਼ਰ ਹਾਂ, ਇਸ ਤਰ੍ਹਾਂ ਕਹਿੰਦਾ ਹੈ ਸਟੇਜ ਉੱਤੇ। ਤੇ ਫਿਰ ਜਦੋਂ ਸੰਤਾਂ ਦਾ ਸਮਾਂ ਆਉਂਦਾ ਹੈ, ਸੰਤ ਗਿਆਨੀ ਜਰਨੈਲ ਸਿੰਘ ਜੀ ਮਹਾਂਪੁਰਖਾਂ ਦਾ, ਉਹ ਫਿਰ ਸਟੇਜ ਉੱਤੇ ਖੜ ਕੇ ਕਹਿੰਦੇ ਹਨ ਕਿ ਇਹ ਕੋਈ ਮੰਗਤਿਆਂ ਦੀ ਟਕਸਾਲ ਨਹੀਂ ਹੈਗੀ। ਜਿਹੜਾ ਵੀ ਕੁਝ ਸਾਨੂੰ ਚਾਹੀਦਾ ਆਪਾਂ ਆਪ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੂੰ ਪੁੱਛ ਕਰਕੇ ਆਪਾਂ ਆਪ ਲੈ ਸਕਦੇ ਹਾਂ। ਕੋਈ ਮੰਗਤਿਆਂ ਦੀ ਟਕਸਾਲ ਨਹੀਂ ਹੈਗੀ, ਤੁਹਾਡੀ ਕੋਈ ਲੋੜ ਨਹੀਂ। ਸੋ ਉੱਥੇ ਫਿਰ ਵੀਰ ਰਸੀ ਬਚਨ ਸੰਤ ਗਿਆਨੀ ਜਰਨੈਲ ਸਿੰਘ ਜੀ ਮਹਾਂਪੁਰਖਾਂ ਨੇ ਵੀ ਕੀਤੇ ਹਨ। ਅੱਗੇ ਇਤਿਹਾਸ ਵਿੱਚ ਜਾਂਦੇ ਹਾਂ, ਸੰਖੇਪ ਰੂਪ ਵਿੱਚ ਦੱਸਦੇ ਹਾਂ ਸਾਰਾ ਇਤਿਹਾਸ। ਸੋ ਉਸ ਤੋਂ ਬਾਅਦ so in 1978 the Narakatari ਕਾਂਡ happens। the ਨਿਰੰਕਾਰੀਜ਼ ਦੇ come ਅੰਮ੍ਰਿਤਸਰ ਸਾਹਿਬ ਸ਼ਹਿਰ ਦੇ ਵਿੱਚ। ਸੋ ਵਿਸਾਖੀ ਦਾ ਦਿਨ ਸੀ। ਉਹ ਆ ਕਰਕੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਬੇਅਦਬੀ ਕਰਦੇ ਹਨ ਵਿਸਾਖੀ ਵਿੱਚ। ਸੋ ਅੰਮ੍ਰਿਤਸਰ ਸਾਹਿਬ ਦੀ ਧਰਤੀ ਵਿਖੇ they do a parade where the leaders of the Naraktaris they sit on a stage and they're doing a parade through Amritsar and they're getting chaur sahib done over them and they're using bad language against the Sikhs and Sri Guru Granth Sahib Ji Maharaj. So at that point there's a Khand Kirtani Jathe they sing as well. Sant Gyani Jarnail Singh Ji Mahapurkh, when they found out, so a Jatha of a Khand Kirtani Jathe Surbir Jodhe sings, led by Fauja Singh and some sings from the Damdami Taksal, Sant Gyani Jarnail Singh Ji, they went and they did a Shantami Morcha against, and at that point they opened fire against these Singhs and they made these Singhs shaheed. So at that point the prachar of Sant Gyani Jarnail Singh becomes more garam, because at that point the Sarkar are treating the Sikhs, treating the Khalsa as second class citizens in India. We are Ghulam at that point, we are Ghulam. They don't treat us the same level as they treat Hindus. They're doing fake encounters, they're not treating the Sikhs at the same levels as the Hindus. So at that point, so this Jathe they sing, finish, they do a soda to the Narkatari who is doing Bedvi of Akal Purkh Waheguru Sri Guru Granth Sahib Ji Maharaj. And at that point the prachar starts to get bad and the itihas goes further. So we also hear nowadays, ਅਸੀਂ ਸੁਣਦੇ ਹਾਂ, ਕਈ ਕਹਿੰਦੇ ਹਨ ਕਿ ਸੰਤ ਗਿਆਨੀ ਜਰਨੈਲ ਸਿੰਘ ਜੀ ਮਹਾਂਪੁਰਖਾਂ ਕਰਕੇ ਹੀ ਅਕਾਲ ਤਖਤ ਸਾਹਿਬ ਤੇ ਜੋ ਹਮਲਾ ਹੋਇਆ ਹੈ। ਜੇ ਅਕਾਲ ਤਖਤ ਸਾਹਿਬ ਨਾ ਹੁੰਦੇ ਫਿਰ ਅਕਾਲ ਤਖਤ ਸਾਹਿਬ ਬਚਿਆ ਰਹਿਣਾ ਸੀ, ਉੱਥੇ ਹਮਲਾ ਨਹੀਂ ਹੋਣਾ ਸੀ। ਪਰ ਸਾਧ ਸੰਗਤ ਜੀ ਉਹ ਇੱਕ ਹੀ ਗੱਲ ਨਾਲ ਰੱਦ ਹੋ ਜਾਂਦਾ ਹੈ। ਤਾਂ ਸਾਧ ਸੰਗਤ ਜੀ 1981 ਵਿੱਚ ਸੋ ਇੱਕ ਜਨਰਲ S.K. ਸਿਨਹਾ ਹੋਇਆ ਹੈ ਤੇ ਉਹ ਇੰਟਰਵਿਊ ਤੇ ਬੁੱਕਾਂ ਵੀ ਲਿਖਦਾ ਹੈ ਤੇ ਉਹ ਦੱਸਦਾ ਕਿ ਇੰਦਰਾ ਗਾਂਧੀ ਤੋਂ ਪਹਿਲਾਂ ਹੀ ਫੋਨ ਆ ਗਏ ਸੀ, ਪਹਿਲਾਂ ਹੀ ਫੋਨ ਆਉਣ ਲੱਗ ਗਏ ਸੀ ਉਹ ਜਨਰਲ ਨੂੰ ਕਿ ਦਰਬਾਰ ਸਾਹਿਬ ਤੇ ਹਮਲਾ ਕਰਨਾ ਹੈ। ਪਹਿਲਾਂ ਹੀ ਫੋਨ ਲੱਗ ਗਏ ਸੀ। ਉਦੋਂ ਤਾਂ ਧਰਮ ਯੁੱਧ ਮੋਰਚਾ ਵੀ ਨਹੀਂ ਆਰੰਭ ਹੋਇਆ ਸੀ।
1981 ਵਿੱਚ ਸੋ ਉਸ ਵਕਤ ਉਹਨੇ ਨਾ ਕਰਤੀ ਸੀ ਕਿ ਕਹਿੰਦਾ ਵੀ ਵੱਡੇ ਜਰਨੈਲਾਂ ਨੂੰ ਪੁੱਛੋ, I'm just a smaller general, ask the bigger generals to do this hamla, I can't do it. And at this point, this is only 1981, the Taramjud Morcha had not become Aramb yet, and Sant Jarnail Singh was not staying at Akal Takht Sahib at this point. At this point, they were ringing this General Sinha, and they were telling him to do an attack on Darbar Sahib, and he had refused at that point. He was saying, ask the bigger generals. So Sadh Sangat Ji, also there was there's a place in India called Dehradun. They had also created a model of Darbar Sahib, and they were using tactics to plan and how they're going to do a hamla. Dehradun ਵਿੱਚ ਉਹਨਾਂ ਨੇ ਮਾਡਲ ਬਣਾਇਆ ਹੋਇਆ ਸੀ ਦਰਬਾਰ ਸਾਹਿਬ ਜੀ ਦਾ, ਤੇ ਉੱਥੇ ਟ੍ਰੇਨਿੰਗ ਕਰਦੇ ਸੀ ਕਿਸ ਤਰ੍ਹਾਂ ਹਮਲਾ ਕਰਨਗੇ ਦਰਬਾਰ ਸਾਹਿਬ ਉੱਤੇ। ਸੋ ਇਹ ਪਹਿਲਾਂ ਹੀ ਹੋ ਗਿਆ ਸੀ, ਧਰਮਯੁੱਧ ਮੋਰਚਾ ਉਸ ਵਕਤ ਸ਼ੁਰੂ ਨਹੀਂ ਹੋਇਆ ਸੀ। ਜਦੋਂ ਫਿਰ ਇਤਿਹਾਸ ਅੱਗੇ ਚੱਲਦਾ ਹੈ, 19 ਜੁਲਾਈ ਨੂੰ 1982 ਵਿੱਚ 19th of July 1982, obviously with the hukum of Guru Gobind Singh Sahib Ji, Guru Granth Sahib Ji, because Sant Jarnail Singh Ji Mahaprabhu was only channeling in the hukum of Akal Purkh Waheguru. They started the Dharamjyudh Morcha when Baba Thara Singh and Pai Amrik Singh were arrested, and in Jathe they used to send a Jathe to prison and do the Dharamjyudh Morcha. And as the itihas vad gaya, so then the Jalam Sarkar, they didn't give no warnings. General Barad also says this, they didn't give no warning. Jail Singh says this, there was no warning. On the 1st of June, chad karke aaya Fauj, so they brought Fauj from Israel, from Russia. There was commandos coming from all over the world. They fit 1st of June and the 2nd of June, ਪਹਿਲੇ ਜੂਨ ਤੇ ਦੂਜੇ ਜੂਨ ਨੂੰ ਦੂਸਰੇ ਦਿਨ ਤੇ ਸਾਰੀ ਫੌਜ ਆਈ ਸੀ। ਉੱਥੇ ਫਿਰ ਕਰਫਿਊ ਲਾਉਣ ਲੱਗੇ ਸੀ ਅੰਮ੍ਰਿਤਸਰ ਸਾਹਿਬ ਦੇ ਵਿੱਚ। and ਜਦੋਂ 3 ਜੂਨ ਆਇਆ ਹੈ, they tactically they allowed all the residents, because on the 3rd of June 3 ਜੂਨ ਨੂੰ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਦੀ ਸ਼ਹੀਦੀ ਦਿਹਾੜਾ ਸੀ। ਸਾਰੀਆਂ ਸੰਗਤਾਂ ਆ ਕਰਕੇ ਸ੍ਰੀ ਦਰਬਾਰ ਸਾਹਿਬ ਵਿਖੇ ਜੋ ਆਉਂਦੀਆਂ ਸੀ ਸਤਿਗੁਰਾਂ ਦੀ ਸ਼ਹੀਦੀ ਦਿਹਾੜਾ ਵਾਸਤੇ, ਤੇ ਫਿਰ ਜਿਹੜੀ ਜ਼ਾਲਮ ਸਰਕਾਰ ਸੀ, they did a curfew on that day. They let all the sangat come into the Darbar Sahib, and they did a tactical curfew, so nobody was allowed out. From the 4th of June, when the days go past, the 4th of June, so they started to open fire, and at that point they were just trying to work out where the Singhs had their morche across the Darbar Sahib, so nobody fired. Sant Jarnail Singh Ji used to say to the Singhs and General Subeg Singh, they were doing the agawai of this jang that's about to happen. They were telling the Singhs, don't open fire until they actually come into Darbar Sahib. So the Jalam Sarkar had started doing shooting fire, and the Singhs did not reply. So when it came to the 4th and 5th of June, they started to bring the tanks in, because they realized nothing was going to happen. General Barar thought this was going to be a 2-hour operation. Their main aim was to bring Sant Jarnail Singh Ji out alive. So he thought it would be a 2-hour operation, but he didn't know the Khalsa Pantha, the Maharaj's kirpa on them, and they would do a dat ke muqabala. So at that point they started bringing the tanks in from the Langar Hall side. They brought the tank in, and at that point General Subeg Singh, Surbir Jodha, he pulled out his a rocket launcher, and he shot a rocket, and he blew up the tank that tried to come in from the Langar side point. At that same point where Baba Deep Singh Sahib Ji Shahidi Asthan is, when they were trying to bring in more tanks, there was Gyani Moor Singh's, so there was Sant Kartar Singh Vidyarthi, that was their morcha with their family, 2 daughters, Satnam Kaur and Waheguru Kaur, and their wife. And at that point they were stopping the tanks. They didn't let any tank come past. They would attach bombs, and they would go and blow up the grenades, attach bombs to themselves and blow up the tanks that would try to come past. Also Maharaj Shahidi Pera was working at that point. So then they started bringing in tanks, they tried bringing commandos and everything, and then the Singhs started to open fire. So at that point, so the Singhs started to open fire, the days went, the jang started happening, and then General Subeg Singh, on the evening of the 5th of June, they were shot, and they were shot quite badly, and then they were brought to Sant Jarnail Singh in Akal Takht Sahib, and they were brought, and they were brought up Shahidi, and they were laid in the laps of Sant Jarnail Singh Ji, and they said to Sant Jarnail Singh Ji, Is that Seva Parwan? Be Seva Parwan ha? The Sant Jarnail Singh Ji Mahaprabhu say, yes, the Seva is Parwan, and they up Sant Jarnail Singh Ji Mahaprabhu, they closed the eyes of General Subeg Singh. General Subeg Singh passed Shahidi then. And then on the 6th of June, the morning of 6th of June, Panj Singh do a benti to Sant Jarnail Singh that you should leave now, that we need somebody to look after this morcha going after this jang as well. So at that point, all the Singhs in Akal Takht Sahib, they come out, they get ready, and they come out for the jang. And Pai Amrik Singh, the Singhs say they saw Pai Amrik Singh pass Shahidi at the Nishan Sahibs. So Pai Amrik Singh came out, they passed Shahidi at the Nishan Sahibs. And so we hear about the jang, and it goes all the way to June the 10th, where Pai Major Singh Nagoke, the last Singh, one of the last Singhs that passed Shahidi at that point, the jang went all the way to June the 10th,
And the operation, then they, once this jang had happened, they tried clearing up Akal Takht Sahib, they tried clearing up Nishanis of this jang, because they didn't want the future generations to understand that they had done an attack on the heart of Sikhi. So there is somebody called Joyce Pettigrew, and she writes, a general, so she was a journalist, she went there, she writes that this attack was not to take out terrorists, this was not to take out a specific person. This attack by the Sarkar was to take out the heart of Sikhi. This attack was to strike a blow at Sikhi and take out a full culture, a full Qawm. So that's what Joyce Pettigrew writes. And General Berard also writes that these Singhs that were in the jang, they were such Surbir Jodhe, they were such Nishani, they were such elite soldiers, that if we even had 10,000 of these soldiers, ਜੇ 10,000 ਇਹਨਾਂ ਦੇ ਜੋ ਸਿੰਘ ਸੂਰਮੇ ਮਿਲ ਜਾਣ ਸਾਨੂੰ, ਫਿਰ ਤਾਂ ਚੀਨ ਵਰਗੇ ਦੇਸ਼ ਵੀ ਨਹੀਂ ਖੰਗ ਸਕਦੇ. ਇਸ ਤਰ੍ਹਾਂ General Berard write this, that even China cannot khang if we had such surme like these Singhs. So then after this, once this jang had happened, after that then Satwan Singh and Byan Singh, like we know, they did a sodda to Indira Gandhi. She already knew that she was going to die after that, because she was scared, that she realised that she had part of Panga with Singhs. And further, if we're looking at the house, then Sant Baba Thakur Singh Ji Mahapurk, they do the seva of Akal Takht Sahib, and upon this seva, then the card cooler happens. We're still Ghulam at this point. They'll still try to do fake encounters. They treat the Sikhs as second-class citizens. And as we know further, then, so we know that Itihas, many Khadkus Path Shahidiyan. So Sadh Sangat Ji, this was the Itihas in a Sankhep Roop of the 1984 and the attack that happened on Akal Takht Sahib Darbar Sahib. Sant Kartar Singh Ji Mahapurk, there's a Sakhi that comes to mind. They were going to Bombay to do prachar. Bombay di feri te prachar karan gayi si Bombay vich, te ek banda ne Satgura ne Sant Gyani Kartar Singh ji ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਇੱਧਰ ਪ੍ਰਚਾਰ ਕਰਨ ਆਉਂਦੇ ਹੋ, ਜਿਹੜਾ ਪੰਜਾਬ ਵਿੱਚ ਨਸ਼ਿਆਂ ਦਾ ਬਹੁਤ ਜ਼ਿਆਦਾ ਪ੍ਰਭਾਵ ਪੈ ਰਿਹਾ ਹੈ, ਉੱਥੇ ਬਹੁਤ ਸਾਰੇ ਜਿਹੜੇ ਜਵਾਨੀਆਂ ਨਸ਼ਿਆਂ ਵਿੱਚ ਜੋ ਰਹਿੰਦੇ ਹਨ, ਤੁਸੀਂ ਇੱਥੇ ਆ ਕੇ ਪ੍ਰਚਾਰ ਕਰਦੇ ਹੋ, ਇੱਕ ਹੀ ਕਾਰਨ ਹੈ, ਤੁਸੀਂ ਉੱਥੇ ਜਾ ਕੇ ਪੰਜਾਬ ਵਿੱਚ ਪ੍ਰਚਾਰ ਕਰੋ. And Sant Gyani Kartar Singh Ji Mahapurk gave an example to that person, and they said to him, so if there's a lion and a lioness, and they have a lion and they're a family of lions, and the lion is broken away from the father and mother, and he goes and joins in paids in Bakre, and he goes and joins and he lives with them from now on, he will start acting like them, he will start making sounds like them, living like paids. And then one day they come to a river, and the Pedda Bakri on one side of the river, and the other side is the mother and father of the lion, and they're there and they see these Pedda Bakri and they do a massive roar. So at that point the Pedda Bakri run away, but the lion stays and roars back, and he looks at himself in the river, and he sees himself in the river, and he sees the shakal that is the same as his mother and father, and he roars back. Sant Gyani Kartar Singh Ji Mahapurk explained to this banda that all it needs is a Surbir Jodha of Guru Gobind Singh Sahib Ji to come and roar in Punjab, and they will become Tyar Bar Tyar like that, the Guru Khalsa. Although they're in Nashe, all it needs is one roar and they will become Tyar Bar Tyar. The blood of the lions of Guru Gobind Singh Sahib Ji runs in the Naujawani of the Punjab. So Maharaj Ji, Sant Gyani Kartar Singh Ji ਦੱਸਦੇ ਹਨ ਬੰਦੇ ਨੂੰ, ਇੱਕ ਵਾਰੀ ਜੋ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਸ਼ੇਰ ਆ ਕੇ ਗਰਜ ਮਾਰ ਦੇਣ, ਉਹ ਸਾਰੀ ਜਵਾਨੀ ਤਿਆਰ ਬਰ ਤਿਆਰ ਹੋ ਜੂਗੀ. ਉਹ ਸ਼ੇਰਾਂ ਦੀ ਕੌਮ ਹੈ, ਉਹ ਸਾਰੀ ਇੱਕ ਵਾਰੀ ਜੋ ਪਬਕ ਮਾਰੇ ਸ਼ੇਰ ਸਾਰੇ ਤਿਆਰ ਬਰ ਤਿਆਰ ਹੋ ਜੂਗੇ. So at that point, so Sant Gyani Kartar Singh says that is a Sheran di Qawm. And although we are Ghulam now, because as we know Sadh Sangat Ji in Punjab, there's a lot of nasha. So I go there regularly as well, and I see they've got friends in the Pind, and even they don't know how to speak Punjabi. It's so bad. In the Sarkar, they've purposely they don't teach Punjabi in school. This is Gulami di Nishani Sadh Sangat Ji. We are Ghulam in Punjab, and we are Ghulam, and they've flooded nasha in the UK as well. This is people in the new UK nasha. There's nasha everywhere nowadays. The Sikh Qawm. It's not the same it once used to be. So Sadh Sangat Ji, so we need to do ardas and to Maharaj that to keep the Khalsa in Chaddi Kala, do benti to Maharaj that give the Khalsa Panth the power and the Chaddi Kala that it needs to become free from this Gulami and have Raj Pag. Sadh Sangat Ji Roh Vichar पिछले हफ्ते ਅਸੀਂ ਸਰਵਨ ਕੀਤਾ ਸੀ. ਸੋ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਦੀ ਉਮਰ ਵੱਡੀ ਹੁੰਦੀ ਹੈ. ਬਾਬਾ ਮਹਿਤਾ ਕਾਲੂ ਜੀ ਸੋ ਵਿਚਾਰ ਕਰਦੇ ਹਨ ਕਿ ਹੁਣ ਜਨੇਊ ਪਾਈਏ. ਸੋ ਸੰਖੇਪ ਰੂਪ ਵਿੱਚ ਜਿਹੜੇ ਬ੍ਰਾਹਮਣ ਖੱਤਰੀ ਸੀ ਉਹ ਆ ਕਰਕੇ ਫਿਰ ਜਨੇਊ ਦਾ ਜਿਹੜਾ ਮਰਿਆਦਾ ਸੀ ਹਿੰਦੂ ਉਹ ਸਨਾਤਨ ਧਰਮ ਦਾ ਜਿਸ ਤਰ੍ਹਾਂ ਵੇਦਾਂ ਵਿੱਚ ਲਿਖਿਆ ਹੋਇਆ ਹੈ ਉਹ ਫਿਰ ਆ ਕਰਕੇ ਸੋ ਜਨੇਊ ਪਾਉਣ ਦੀ ਕੋਸ਼ਿਸ਼ ਕਰਦੇ ਹਨ. ਉਸ ਵਕਤ
ਸੰਤ ਗਿਆਨੀ ਵਾਹਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਸੋ ਉਹ ਖੰਡਨ ਕਰਦੇ ਹਨ ਸਾਰੀ ਮਤ ਦਾ। ਸੋ ਸਤਿਗੁਰੂ ਜੀ ਫਿਰ ਸ਼ਬਦ ਉਚਾਰਦੇ ਹਨ। ਸ਼ਬਦ ਉਚਾਰ ਕਰਕੇ ਸੋ ਪੰਡਿਤ ਹਰਦਿਆਲ ਜੀ ਜਿਹੜਾ ਸੀ ਬ੍ਰਾਹਮਣ, ਉਹਨੂੰ ਗਿਆਨ ਰੂਪੀ ਜਨੇਊ ਦਾ ਸਮਝਾ ਕਰਕੇ, ਜਿਹੜਾ ਗਿਆਨ ਰੂਪੀ ਜਨੇਊ ਹੈ ਉਹ ਫਿਰ ਪਰਲੋਕ ਵਿੱਚ ਜਾਂਦਾ ਹੈ ਨਾਲ। ਗਿਆਨ ਰੂਪੀ ਜਨੇਊ ਪਾ ਕਰਕੇ ਉਹਨੂੰ ਨਿਹਾਲ ਕਰਦੇ ਹਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਪੰਡਿਤ ਹਰਦਿਆਲ ਜੀ ਨੂੰ। ਹੁਣ ਉੱਥੇ ਪ੍ਰਸੰਗ ਸਮਾਪਤ ਸੀ। ਹੁਣ ਜਿਹੜਾ ਅਗਲੇ ਪ੍ਰਸੰਗ ਆਉਂਦਾ ਹੈ ਉਹ ਸਾਰੀ ਸੰਗਤ ਹੁਣ ਪ੍ਰੇਮ ਸ਼ਰਧਾ ਭਾਵਨਾ ਨਾਲ ਸਰਵਣ ਕਰੋ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ੍ਰੀ ਬਾਲਾ ਸੰਧੁਰ ਵਾਚ ਦੋਹਰਾ ਤਿਹ ਪਾਛੇ ਸ੍ਰੀ ਸਤਿਗੁਰੂ। ਸੋ ਜਿਸ ਤਰ੍ਹਾਂ ਪਿਛਲੇ ਹਫਤੇ ਅਸੀਂ ਸਰਵਣ ਕੀਤਾ ਹੈ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਪੰਡਿਤ ਹਰਦਿਆਲ ਜੀ ਨੂੰ ਜੋ ਗਿਆਨ ਰੂਪੀ ਜਨੇਊ ਪਵਾ ਕਰਕੇ ਉਹਨੂੰ ਨਿਹਾਲ ਕਰਦੇ ਹਨ। ਉਸ ਤੋਂ ਬਾਅਦ ਕਰ ਬਹੁ ਆਪਨ ਦੁਰਾਵ। ਸੋ ਉਸ ਤੋਂ ਬਾਅਦ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਗੁਪਤ ਪੈਰਾ ਰੱਖਦੇ ਹਨ, ਗੁਪਤ ਹੋ ਜਾਂਦੇ ਹਨ। ਮਤ ਸੁਭਾਵ ਆਨੰਦ ਮਹਿ। ਜਿਹੜਾ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦਾ ਸੁਭਾਅ ਹੈ ਉਹ ਫਿਰ ਮਸਤਾਨੇ ਵਾਲਾ ਸੁਭਾਅ ਸਤਿਗੁਰੂ ਜੀ ਬਣਾ ਲੈਂਦੇ ਹਨ। ਮਸਤ ਜਿਹਾ ਆਪਦੇ ਆਨੰਦ ਵਿੱਚ ਰਹਿੰਦੇ ਮਸਤਾਨੇ ਜੇ ਹੋ ਜਾਂਦੇ ਹਨ। ਸੁਭਾਅ ਇਸ ਤਰ੍ਹਾਂ ਬਦਲ ਦਿੰਦੇ ਹਨ ਸਤਿਗੁਰੂ ਜੀ। ਕਰਹਿ ਨ ਕਛੂ ਲਖਾਵ। ਤੇ ਜਿਹੜੀ ਆਪਦੀ ਸ਼ਕਤੀ ਹੈ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੀ ਸ਼ਕਤੀ ਹੈ ਉਹ ਗੁਪਤ ਰੱਖ ਲੈਂਦੇ ਹਨ ਸਤਿਗੁਰੂ ਜੀ। ਚਉਪਈ ਉਦਾਸੀਨ ਬ੍ਰਿਤ ਰਹਿ ਅਰੁਡਾ। ਜਿਹੜੀ ਆਪਦੀ ਬਿਰਤੀ ਹੈ ਸਤਿਗੁਰੂ ਨੇ ਉਦਾਸੀ ਵਾਲੀ ਬਿਰਤੀ ਜੋ ਤਾਰਨ ਕਰ ਲਈ ਹੈ, ਬਣਾ ਲਈ ਹੈ, ਉਪਰਾਮਤਾ ਵਾਲੀ। ਜਾਤੇ ਲਖ ਨਾ ਸਕਹਿ ਨਾ ਮਰੂਡਾ। ਤੇ ਜਿਹੜੇ ਮੂਰਖ ਲੋਕ ਹਨ, ਮੂਰਖ ਲੋਕ ਉਹ ਸਤਿਗੁਰਾਂ ਦੀ ਸ਼ਕਤੀ ਨਹੀਂ ਜਾਣ ਸਕਦੇ। ਹੇਰਨ ਹੇਤ ਨਾ ਖੋਲਹਿ ਨੈਣਾ। ਜੋ ਵੀ ਆਉਂਦਾ ਜਾਂਦਾ ਹੈ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਆਪਦੇ ਨੇਤਰ ਨਹੀਂ ਖੋਲਦੇ, ਅੱਖਾਂ ਨਹੀਂ ਖੋਲਦੇ। ਚੰਚਲ ਅਦਰ ਨਾ ਕਰ ਹਿਤ ਬਹਿਨਾ। ਤੇ ਜਿਹੜੇ ਆਪਦੇ ਹੋਠਾਂ ਹਨ, ਬੁੱਲ ਹਨ ਸਤਿਗੁਰਾਂ ਦੇ ਉਹ ਨਹੀਂ ਹਿਲਾਉਂਦੇ, ਨਹੀਂ ਕੋਈ ਬਚਨ ਕਰਦੇ, ਭਾਵ ਚੁੱਪ ਰਹਿੰਦੇ ਹਨ। ਸਹਿਜ ਸੁਭਾਇਕ ਕਿਰਿਆ ਰਖੀ ਕੇ। ਸੋ ਜਿਸ ਤਰ੍ਹਾਂ ਸਤਿਗੁਰਾਂ ਦੇ ਜੋ ਜੋ ਗਿਆਨ ਦੇ ਇੰਦਰੀਆਂ ਹਨ ਉਹ ਸੁਤੇ ਸਿੱਧੀ ਸਹਿਜੇ ਸਹਿਜੇ ਹੀ ਹੋਏ ਤਾਂ ਹੋਏ ਨਿਤ ਥਿਰ ਬਿਦ ਨੀਕੇ। ਸੋ ਗਿਆਨ ਇੰਦਰੀਆਂ ਦੀ ਕਿਰਿਆ ਜੋ ਜੇ ਹੋਵੇ ਤਾਂ ਹੋ ਜਾਵੇ, ਨਹੀਂ ਤਾਂ ਸੋ ਸਤਿਗੁਰਾਂ ਦੇ ਗਿਆਨ ਇੰਦਰੇ ਕਰਮ ਇੰਦਰੇ ਟਿਕੇ ਰਹਿੰਦੇ ਹਨ। ਅੰਤਰਮੁਖੀ ਬ੍ਰਿਤ ਦਿਨ ਰਹਿਣਾ। ਸਤਿਗੁਰਾਂ ਦਾ ਜੋ ਆਪਦੇ ਅੰਤਰਮੁਖ ਸੋ ਆਪਦੀ ਬਿਰਤੀ ਜੋ ਅੰਤਰਮੁਖੀ ਰੱਖੀ ਹੋਈ ਹੈ ਸਮਾਧੀ ਵਿੱਚ ਲੀਨ ਹਨ ਸਤਿਗੁਰੂ ਜੀ। ਕਰ ਰਾਖੀ ਸ੍ਰੀ ਪੰਕਜ ਨੈਣਾ। ਸੋ ਕਮਲ ਰੂਪ ਵਾਲੇ ਫੁੱਲ ਵਰਗੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਇਸੇ ਹੀ ਤਰ੍ਹਾਂ ਆਪਦੇ ਬਿਰਤੀ ਸੋ ਆਪਦੇ ਸਮਾਧੀ ਵਿੱਚ ਹੀ ਲੀਨ ਰਹਿੰਦੇ ਹਨ। ਜਗਤ ਅਸਾਰ ਖੇਲ ਜਿਵ ਸਿਸਕੀ। ਇਹ ਜਿਹੜਾ ਸਾਰਾ ਜਗਤ ਦਾ ਖੇਲ ਹੈ ਇਹਨੂੰ ਝੂਠਾ ਸਾਰਾ ਜਾਣਿਆ ਸਤਿਗੁਰਾਂ ਨੇ। ਅਸ ਲਖ ਕਰਹਿ ਨ ਕਾਂਖਾ ਕਿਸ ਕੀ। ਇਸੇ ਹੀ ਤਰ੍ਹਾਂ ਸਤਿਗੁਰਾਂ ਨੇ ਆਪਦੇ ਹਿਰਦੇ ਵਿੱਚ ਕੋਈ ਇੱਛਾ ਨਹੀਂ, ਕੋਈ ਇੱਛਾ ਨਹੀਂ, ਕੋਈ ਫੁਰਨਾ ਨਹੀਂ। ਨਰ ਨਾਰੀ ਭਖ ਹੈ ਅਸਰੀਤੀ। ਇਸੇ ਹੀ ਤਰ੍ਹਾਂ ਕੋਈ ਫੁਰਨਾ ਹੀ। ਜਿਹੜੇ ਰਾਏ ਪੋਏ ਦੀ ਤਲਵੰਡੀ ਦੇ ਲੋਕ ਹਨ ਉਹ ਫਿਰ ਇਸ ਤਰ੍ਹਾਂ ਆਪਦੇ ਵਿੱਚੋਂ ਵਿੱਚ ਗੱਲਾਂ ਕਰਦੇ ਹਨ। ਕਾਲੂ ਸੁਤਕੀ ਮਤ ਵਿਪਰੀਤੀ। ਜਿਹੜਾ ਬਾਬਾ ਮਹਿਤਾ ਕਾਲੂ ਜੀ ਦਾ ਸੁਪੁੱਤਰ ਹੈ ਉਹਦੀ ਜਿਹੜੀ ਮਤ ਹੈ ਉਹ ਥੋੜੀ ਹੁਣ ਉਲਟੀ ਪੈ ਗਿਆ। ਪਹਿਲਾਂ ਬੜਾ ਅਕਲ ਸਮਝਣ ਵਾਲਾ ਸੀ, ਹੁਣ ਥੋੜਾ ਜਿਹਾ ਉਲਟਾ ਹੋ ਗਿਆ। ਆਗੇ ਕਹਿਤ ਬੈਨ ਗੁਣਸਾਲੀ। ਪਹਿਲਾਂ ਕਹਿੰਦੇ ਸੀ ਸਾਰੇ ਕਿ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਬਾਬਾ ਮਹਿਤਾ ਕਾਲੂ ਜੀ ਦੇ ਸੁਪੁੱਤਰ ਬੜੇ ਗੁਣਾਂ ਦੇ ਸਹਿਤ ਨਾਲ ਗੱਲ ਕਰਦੇ ਸੀ, ਬੜੇ ਅਕਲ ਸਮਝਣ ਵਾਲੇ ਸੀ, ਬੜੇ ਗਿਆਨ ਵਾਲੀਆਂ ਗੱਲਾਂ ਕਰਦੇ ਸੀ। ਕੀ ਤੂਸ਼ਨ ਅਬ ਕੌਣ ਕੁਚਾਲੀ। ਪਰ ਹੁਣ ਤਾਂ ਇਹਨਾਂ ਨੇ ਕੋਈ ਚੁੱਪੀ ਤਾਰਨ ਕਰ ਲਈ। ਕੀ ਕਾਰਨ ਹੈ? ਕੋਈ ਖੋਟੀ ਚਾਲ ਕੀ ਤਾਰਨ ਕਰ ਲਈ ਇਹਨਾਂ ਨੇ। ਡੀਠ ਲੱਗੀ ਨਰ ਨਾਰਨ ਕੇਰੀ। ਤੇ ਕੋਈ ਲੱਗਦਾ ਹੈ ਕੋਈ ਮਾੜੀ ਨਜ਼ਰ ਨਾਲ, ਜੋ ਮਾੜੀ ਨਿਗਾਹ ਨਾਲ ਕੋਈ ਵੇਖਦਾ ਲੱਗਦਾ ਸਤਿਗੁਰਾਂ ਤੇ। ਜਿਹ ਮਸਤਾਨੀ ਤੌਰ ਕਨੇਰੀ। ਜਿਸ ਦੇ ਕਾਰਨ ਸਤਿਗੁਰੂ ਜੀ ਮਸਤਾਨੇ ਜੇ ਹੋ ਗਏ, ਮਸਤਾਨਾ ਜੋ ਸਤਿਗੁਰਾਂ ਦਾ ਸੁਭਾਅ ਹੋ ਗਿਆ ਹੈ। ਭੂਤ ਪ੍ਰੇਤ ਕੀ ਭਈ ਕਿਛਾਇਆ। ਲੱਗਦਾ ਹੈ ਕੋਈ ਭੂਤ ਪ੍ਰੇਤ ਦੀ ਛਾਇਆ ਪੈ ਗਈ, ਲੱਗਦੀ ਹੈ ਕੋਈ ਭੂਤ ਪ੍ਰੇਤ ਪ੍ਰੇਰਨਾ ਕਰਦਾ ਹੋਊਗਾ। ਸੁਨਨ ਕਹਿਨ ਜਿਨ ਸਭ ਬਿਸਰਾਇਆ। ਕਿਉਂ ਕਰਕੇ ਹੁਣ ਸਤਿਗੁਰੂ ਜੀ ਕੋਈ ਬਚਨ ਸੁਣਦੇ ਨਹੀਂ, ਨਾ ਕੋਈ ਬਚਨ ਕਰਦੇ ਹਨ, ਕੋਈ ਭੂਤ ਪ੍ਰੇਤ ਹੀ ਪ੍ਰੇਰਨਾ ਕਰਦਾ ਲੱਗਦਾ ਹੈ ਸਤਿਗੁਰਾਂ ਨੂੰ। ਇਸ ਤਰ੍ਹਾਂ ਵਿਚਾਰ ਕਰਦੇ ਹਨ ਰਾਏ ਪੋਏ ਦੀ ਤਲਵੰਡੀ ਦੇ ਲੋਕ। ਕਸ਼ਕ ਦਿਵਸ ਬੀਤੇ ਅਸਰੀਤੀ। ਸੋ ਇਸੇ ਤਰ੍ਹਾਂ ਕੁਝ ਦਿਨ ਬਤੀਤ ਹੋ ਗਏ, ਇਸੇ ਹੀ ਤਰ੍ਹਾਂ ਸਤਿਗੁਰੂ ਜੀ ਇਸ ਤਰ੍ਹਾਂ ਮਸਤਾਨੇ ਰੂਪ ਵਿੱਚ ਰਹਿੰਦੇ ਹਨ। ਇੱਕ ਸਮੇਂ ਕਾਲੂ ਕਰ ਪ੍ਰੀਤੀ। ਇਸੇ ਹੀ ਤਰ੍ਹਾਂ ਫਿਰ ਬਾਬਾ ਮਹਿਤਾ ਕਾਲੂ ਜੀ ਇੱਕ ਦਿਨ ਦੀ ਗੱਲ ਹੈ ਬੜੇ ਪ੍ਰੇਮ ਵਿੱਚ ਆ ਗਏ, ਬੜੀ ਪ੍ਰੀਤੀ ਵਿੱਚ ਆ ਗਏ ਬਾਬਾ ਮਹਿਤਾ ਕਾਲੂ ਜੀ। ਅੰਕ ਵਿਸਾਏ ਸੀਸ ਕਰ ਫੇਰਾ। ਸੋ ਸਤਿਗੁਰੂ ਨੂੰ ਗੋਦੀ ਵਿੱਚ ਲੈ ਕਰਕੇ ਸੋ
ਉਹਨਾਂ ਦੇ ਜੋ ਮੱਥੇ ਉੱਤੇ ਹੱਥ ਫੇਰਦੇ ਹਨ ਬਾਬਾ ਮਹਿਤਾ ਕਾਲੂ ਜੀ ਪ੍ਰੇਮ ਵਿੱਚ ਆ ਕੇ। ਸੁੰਗਤ ਮਸਤਕ ਅਨੰਦ ਘਨੇਰਾ। ਤੇ ਉਹਨਾਂ ਦੇ ਮੱਥੇ ਨੂੰ ਫਿਰ ਚੁੰਮਦੇ ਹਨ ਬਾਬਾ ਮਹਿਤਾ ਕਾਲੂ ਜੀ ਬੜੀ ਪ੍ਰੇਮ ਵਿੱਚ ਆ ਕੇ। ਆਨੰਦ ਸਤਿਗੁਰਾਂ ਦਾ ਆਨੰਦ ਰੂਪੀ ਮੱਥੇ ਨੂੰ ਚੁੰਮਦੇ ਹਨ। ਹੇਰ ਤਾਤ ਕੋ ਹਿਰਦੈ ਵਿਚਾਰਾ। ਅਤੇ ਇਸੇ ਤਰ੍ਹਾਂ ਫਿਰ ਜੋ ਪ੍ਰੇਮ ਵਿੱਚ ਆ ਕਰਕੇ ਜੋ ਉਹਨਾਂ ਦੇ ਹਿਰਦੇ ਵਿੱਚ ਵਿਚਾਰ ਆਉਂਦੀ ਹੈ ਬਾਬਾ ਮਹਿਤਾ ਕਾਲੂ ਜੀ ਦੇ। ਮਤ ਪ੍ਰਕਾਸ਼ ਹੈ ਕਰਤਿਓ ਕਾਰਾ। ਇਸ ਤਰ੍ਹਾਂ ਆਪਦੇ ਹਿਰਦੇ ਵਿੱਚ ਵਿਚਾਰ ਆਉਂਦੀ ਹੈ ਉਹਨਾਂ ਦੇ ਕਿ ਸਤਿਗੁਰੂ ਜੀ ਜੇ ਹੁਣ ਕੰਮਕਾਰ ਵਿੱਚ ਲੱਗ ਜਾਣ ਫਿਰ ਇਹਨਾਂ ਦੀ ਜੋ ਅਕਲ ਸਮਝਣ ਵਾਲਾ ਇਹ ਜਿਹੜਾ ਮਤ ਸੀ ਇਹ ਪ੍ਰਕਾਸ਼ ਹੋ ਜਾਊਗਾ। ਯਾ ਤੇ ਕਾਰ ਕਰਾਓ ਜੀ ਥੋਰੀ। ਸੋ ਤਾਂ ਹੀ ਕਰਕੇ ਇਹਨਾਂ ਨੂੰ ਥੋੜਾ ਜਿਹਾ ਕੰਮਕਾਰ ਕਰਾਵਾਂਗੇ ਅਸੀਂ। ਸਨੈ ਸਨੈ ਪਰਚੈ ਸਭ ਠੌਰੀ। ਅਤੇ ਇਸੇ ਤਰ੍ਹਾਂ ਫਿਰ ਇਹਨਾਂ ਦੀ ਮਤ ਜੋ ਕੰਮਕਾਰ ਵਿੱਚ ਲੱਗ ਜਾਊਗਾ ਹੌਲੀ ਹੌਲੀ ਇਹ ਫਿਰ ਕੰਮਕਾਰ ਕਰਨ ਲੱਗ ਜੂਗੇ। ਅਸਬਿਦ ਲਖ ਕਾਲੂ ਮੁਖ ਭਾਖੀ। ਸੋ ਇਸ ਤਰ੍ਹਾਂ ਵਿਚਾਰ ਕਰਕੇ ਆਪਦੇ ਹਿਰਦੇ ਵਿੱਚ ਬਾਬਾ ਮਹਿਤਾ ਕਾਲੂ ਜੀ ਮੁਖ ਤੋਂ ਬਚਨ ਕਹਿਣ ਲੱਗੇ। ਗੋ ਮਹਿਖੀ ਚਾਰੋ ਕਰ ਰਾਖੀ। ਇਹ ਸੁਪੁੱਤਰ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਕੋਈ ਜੋ ਗਊ ਜੋ ਮੱਝ ਉਹਨਾਂ ਨੂੰ ਲੈ ਕਰਕੇ ਤੁਸੀਂ ਇਹਨਾਂ ਦੀ ਚਾਰ ਕਰਵਾਓ। ਏਕ ਆਤਮ ਹਮਰੇ ਧਮੂ। ਤਾਂ ਇਸੇ ਤਰ੍ਹਾਂ ਬਾਬਾ ਮਹਿਤਾ ਕਾਲੂ ਜੀ ਸਮਝਾਉਂਦੇ ਹਨ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਨੂੰ ਕਿ ਤੁਸੀਂ ਇੱਕੋ ਹੀ ਇੱਕ ਸਾਡੇ ਘਰ ਵਿੱਚ ਸੁਪੁੱਤਰ ਹੋ। ਕਿਹ ਬਿਦ ਸਰੈ ਕਰੇ ਬਿਨ ਕਾਮੂ। ਜੇ ਤੁਸੀਂ ਕੰਮ ਨਾ ਕਰੋ ਬਿਨਾਂ ਕੰਮ ਤੋਂ ਕਿੱਦਾਂ ਸਰੂਗਾ ਸਾਡਾ। ਵੈਸਿਓ ਤਾਤ ਬਤੀਤ ਹੈ ਨਾਹੀ। ਇਸ ਤਰ੍ਹਾਂ ਮੰਜੇ ਤੇ ਬੈਠ ਕੇ ਇਸ ਤਰ੍ਹਾਂ ਮੰਜੇ ਤੇ ਲੇਟੇ ਰਹਿ ਕੇ ਇਸ ਤਰ੍ਹਾਂ ਬਤੀਤ ਹੋ ਜਾਂਦਾ ਸਾਰਾ ਸਮਾਂ ਇਸ ਤਰ੍ਹਾਂ ਉਦਾਂ ਹੀ ਲੰਘ ਜਾਂਦਾ। ਕਰੋ ਕਾਰ ਨਿਜ ਮਨ ਪਰ ਚਾਹੀ। ਇਹ ਸੁਪੁੱਤਰ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਆਪ ਜੀ ਕੋਈ ਕੰਮ ਕਰੋ ਆਪਦਾ ਫਿਰ ਮਨ ਕੰਮ ਵਿੱਚ ਲੱਗ ਜੂਗਾ। ਸਦਾ ਉਦਾਸ ਰਹੇ ਮਨ ਤੇਰੋ। ਕਿਉਂ ਕਰਕੇ ਤੁਸੀਂ ਬੜੇ ਉਦਾਸ ਹੋਏ ਹੋ ਬੜੇ ਵਿਰਾਗ ਵਿੱਚ ਆਏ ਹੋਏ ਹੋ ਪ੍ਰਾਮਤਾ ਵਿੱਚ। ਤ੍ਰਿਜਨ ਤੁਮ ਪਰਚੋ ਪੁਨ ਹੋਏ ਸ਼ੀਰ ਬਦੇਰੋ। ਤੇ ਇਸੇ ਤਰ੍ਹਾਂ ਬਾਬਾ ਮਹਿਤਾ ਕਾਲੂ ਜੀ ਸਮਝਾਉਂਦੇ ਹਨ ਕਿ ਤੁਸੀਂ ਕੋਈ ਕੰਮ ਕਰੋ ਤੁਹਾਡਾ ਮਨ ਕੰਮਾਂ ਵਿੱਚ ਲੱਗ ਜੂਗਾ ਅਤੇ ਨਾਲ ਹੀ ਸਾਡੇ ਘਰ ਲਈ ਦੁੱਧ ਜ਼ਿਆਦਾ ਆ ਜਾਊਗਾ। ਚਰਾਵਤ ਰੀਤ ਬਿਗਾਰੀ। ਅਤੇ ਇਸੇ ਤਰ੍ਹਾਂ ਫਿਰ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਇਸ ਤਰ੍ਹਾਂ ਫਿਰ ਬਾਬਾ ਮਹਿਤਾ ਕਾਲੂ ਜੀ ਸਮਝਾਉਂਦੇ ਹਨ ਕਿ ਜਿਹੜਾ ਸਾਡਾ ਨੌਕਰ ਰੱਖਿਆ ਹੋਇਆ ਹੈ ਉਹ ਸਹੀ ਤਰ੍ਹਾਂ ਨਾਲ ਹੀ ਜੋ ਜਿੱਦਾਂ ਮੱਝਾਂ ਨੂੰ ਲੈ ਕੇ ਜਾਂਦਾ ਨਹੀਂ ਸੰਭਾਲਦਾ ਸਹੀ ਤਰ੍ਹਾਂ ਨਾਲ। ਹਰਤ ਤ੍ਰਿਣਨ ਤੁਮ ਅਨਹੁ ਚਾਰੀ। ਸੋ ਤੁਸੀਂ ਜਾ ਕਰਕੇ ਮੱਝਾਂ ਗਊਆਂ ਨੂੰ ਲੈ ਕਰਕੇ ਹਰੇ ਭਰੇ ਜੋ ਘਾਹ ਤੇ ਲੈ ਕਰਕੇ ਇਹਨਾਂ ਨੂੰ ਜੋ ਹਰਾਉਣਾ ਕਰੋ। ਕਹਿਓ ਪ੍ਰੀਤ ਸੋ ਕਰਤ ਦੁਲਾਰਾ। ਇਸੇ ਤਰ੍ਹਾਂ ਬੜੀ ਪ੍ਰੀਤੀ ਪ੍ਰੇਮ ਵਿੱਚ ਆ ਕਰਕੇ ਬਾਬਾ ਮਹਿਤਾ ਕਾਲੂ ਜੀ ਨੇ ਬਚਨ ਕੀਤੇ। ਸੁਨ ਸ੍ਰੀ ਨਾਨਕ ਭੇ ਅਨੁਸਾਰਾ। ਤੇ ਜਦੋਂ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਨੇ ਇਸ ਤਰ੍ਹਾਂ ਸਰਵਨ ਕਰਕੇ ਬਚਨ ਉਚਾਰਨੇ ਕੀਤੇ। ਕਹਿਤ ਪਿਤਾ ਜੀ ਭੂਰ ਸਿਧਾਉ। ਕਹਿਣ ਲੱਗੇ ਕਿ ਹੇ ਪਿਤਾ ਜੀ ਜੋ ਆਪ ਜੀ ਦਾ ਹੁਕਮ ਮਨਜ਼ੂਰ ਹੈ ਕੱਲ ਨੂੰ ਤੋਂ ਚਲੋ ਜਾਊਂਗਾ ਮੈਂ। ਤੁਮਰ ਜਾਏ ਤੇ ਚਾਰ ਲਿਆਉ। ਜਿਸ ਤਰ੍ਹਾਂ ਆਪ ਜੀ ਦਾ ਹੁਕਮ ਹੈ ਜਾ ਕਰਕੇ ਮੱਝਾਂ ਨੂੰ ਲੈ ਕਰਕੇ ਚਾਰ ਲਿਆਉਂਗਾ। ਅਸ ਕਹਿ ਰਹਿਣ ਵਿਖੈ ਪਰ ਸੋਏ। ਇਸੇ ਹੀ ਤਰ੍ਹਾਂ ਫਿਰ ਬਾਬਾ ਮਹਿਤਾ ਕਾਲੂ ਜੀ ਉਸ ਵਕਤ ਰਾਤ ਹੋ ਗਈ। ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਲੰਮੇ ਪੈ ਗਏ ਸੌਂ ਗਏ। ਜਿਨ ਦਾਸਨ ਕੇ ਬੰਦ ਬਿਗੋਏ। ਤੇ ਆਪਦੇ ਦਾਸਾਂ ਦੇ ਬੰਧਨ ਨਾਸ਼ ਕਰਦੇ ਹਨ ਸਤਿਗੁਰੂ ਜੀ। ਸ੍ਰੀ ਨਾਨਕ ਅਰਨੋਦਿਓ ਜਾਗੇ। ਸੋ ਸੂਰਜ ਹਲੇ ਚੜਿਆ ਨਹੀਂ ਪਹਿਲਾਂ ਹੀ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਜਾਗ ਪਏ। ਗੋ ਮਹਿਕੀ ਚਾਰਨ ਅਨੁਰਾਗੇ। ਅਤੇ ਫਿਰ ਬਾਬਾ ਮਹਿਤਾ ਕਾਲੂ ਜੀ ਕਹਿੰਦੇ ਹਨ ਕਿ ਇਸ ਤਰ੍ਹਾਂ ਲੱਗਦਾ ਕਿ ਇਹਨਾਂ ਨੂੰ ਜੋ ਗਊਆਂ ਤੇ ਮੱਝਾਂ ਨੂੰ ਚਾਰਨ ਬੜਾ ਪ੍ਰੇਮ ਪੈ ਗਿਆ ਹੈ। ਨਿਜ ਹੱਥਨ ਦਾਮਨ ਤੇ ਖੋਲੀ। ਅਤੇ ਫਿਰ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਨੇ ਗਊਆਂ ਮੱਝਾਂ ਨੂੰ ਰੱਸੀਆਂ ਖੋਲ ਕਰਕੇ ਹਾਂਕਤ ਚੱਲੇ ਇਕਤ ਕਰ ਟੋਲੀ। ਅਤੇ ਆਪਦੇ ਹੱਥ ਵਿੱਚ ਡੰਡਾ ਜਿਹਾ ਲੈ ਕਰਕੇ ਸੋਟਾ ਲੈ ਕਰਕੇ ਲੈ ਲਸ਼ਟਕਾ ਦੇਤ ਹੰਗੂਰਾ। ਉਹਨਾਂ ਨੂੰ ਮੂਹਰੇ ਲਾ ਕਰਕੇ ਇਸ ਤਰ੍ਹਾਂ ਸਤਿਗੁਰੂ ਜੀ ਪ੍ਰੇਰਨਾ ਕਰਦੇ ਹਨ। ਚਾਰਤ ਹਰਤ ਤ੍ਰਿਣਨ ਸੁਖ ਪੂਰਾ। ਸੁੱਖਾਂ ਦੇ ਦਾਤੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਇਹ ਮੱਝਾਂ ਗਊਆਂ ਨੂੰ ਲੈ ਕਰਕੇ ਹਰੇ ਭਰੇ ਘਾਹ ਤੇ ਇਹਨਾਂ ਨੂੰ ਰਜਾ ਕਰਕੇ ਲਿਆਉਣਗੇ ਸਤਿਗੁਰੂ ਜੀ। ਮਨਹੁ ਗੋਪਾਲ ਜੋ ਪਾਸ਼ਲ ਨਾਮਾ। ਇਸ ਤਰ੍ਹਾਂ ਸੁੱਖਾਂ ਦੇ ਦਾਤੇ ਸਤਿਗੁਰੂ ਜੀ ਲੈ ਕੇ ਜਾਂਦੇ ਹਨ। ਪ੍ਰਗਟ ਕਰੈ ਹੈ ਜਨ ਸੁਖ ਧਾਮਾ। ਹਰੇ ਭਰੇ ਘਾਹ ਤੇ ਜਾ ਲੈ ਕਰਕੇ ਸਤਿਗੁਰੂ ਜੀ ਇਹਨਾਂ ਨੂੰ ਜਾ ਕਰਕੇ ਮੱਝਾਂ ਹਰਦੇ ਹਨ ਹਾਰਦੇ ਹਨ। ਮੰਦ ਮੰਦ ਸ਼ੁਭ ਸੁਰਬੀ ਪਾਛੇ। ਅਤੇ ਇਸੇ ਤਰ੍ਹਾਂ ਉਹਨਾਂ ਦੇ ਪਿੱਛੇ ਆਪਦੀ ਚਾਲ ਵਿੱਚ ਸਤਿਗੁਰੂ ਜੀ ਸੁੰਦਰ ਚਾਲ ਵਿੱਚ ਇਸ ਤਰ੍ਹਾਂ ਪਿੱਛੇ ਪਿੱਛੇ ਆ ਰਹੇ ਹਨ ਸਤਿਗੁਰੂ ਜੀ। ਸਭ ਬਾਸਰ ਚਾਰਤ ਤ੍ਰਿਣ ਆਛੇ। ਸੋ
ਸੁੰਦਰ ਘਾਹ ਤੇ ਲੈ ਕੇ ਜਾ ਕਰਕੇ ਸਤਿਗੁਰੂ ਜੀ ਇਹਨਾਂ ਨੂੰ ਇਹ ਜਿਹੜੀਆਂ ਮੱਝਾਂ ਹਨ ਗਊਆਂ ਹਨ ਉੱਥੇ ਜਾ ਕਰਕੇ ਚਾਰਦੇ ਹਨ। ਭਈ ਸਾਂਝਪੁਰ ਦਿਸ ਕੋ ਮੋਰੀ। ਤੇ ਉਸ ਵਕਤ ਫਿਰ ਜਦੋਂ ਸ਼ਾਮ ਹੋਈ, ਇਸ ਤਰ੍ਹਾਂ ਰਾਏਪੋਜ ਦੀ ਤਲਵੰਡੀ ਵਿੱਚ ਸ਼ਾਮ ਆ ਗਈ। ਆਏ ਅਗਾਏ ਸਵਲੀ ਗੋਰੀ। ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਇਹਨਾਂ ਨੂੰ ਘਰੇ ਲਿਆਉਂਦਾ ਹਨ। ਕਾਲੂ ਹੇਰ ਹਰਖ ਉਰ ਭਾਗੀ। ਜਦੋਂ ਬਾਬਾ ਮਹਿਤਾ ਕਾਲੂ ਜੀ ਵੇਖਦੇ ਹਨ ਕਿ ਇਹ ਜਿਹੜੀਆਂ ਕਾਲੇ ਅਤੇ ਗੋਰੇ ਜਿਹੜੇ ਮੱਝਾਂ ਹਨ ਗਊਆਂ ਹਨ ਬੜੇ ਰੱਜੇ ਹੋਏ ਆਏ ਹਨ, ਬੜੇ ਖੁਸ਼ ਹੁੰਦੇ ਹਨ ਬਾਬਾ ਮਹਿਤਾ ਕਾਲੂ ਜੀ। ਲਖਿਓ ਕੇ ਲਗਿਓ ਮੋਹਿ ਸੁਤਕਾਰੀ। ਇਸ ਤਰ੍ਹਾਂ ਉਹਦੇ ਮਨ ਵਿੱਚ ਸੋਚਦੇ ਹਨ ਕਿ ਇਹਨਾਂ ਪਹਿਲਾਂ ਬੈਠੇ ਰਹਿੰਦੇ ਸੀ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਹੁਣ ਇਹਨਾਂ ਨੂੰ ਕੰਮਕਾਰ ਲਾਤਾ, ਇਹਨਾਂ ਨੇ ਪੂਰਾ ਵਧੀਆ ਕੰਮ ਕਰ ਦਿੱਤਾ ਹੈ। ਸਨੇ ਸਨੇ ਪਰਚਹ ਸਭ ਕਾਮੂ। ਇਸ ਤਰ੍ਹਾਂ ਦੇ ਮਨ ਵਿੱਚ ਸੋਚਦੇ ਹਨ ਕਿ ਹੌਲੀ ਹੌਲੀ ਇਹ ਹੁਣ ਹੌਲੀ ਹੌਲੀ ਕੰਮਕਾਰਾਂ ਵਿੱਚ ਲੱਗ ਜੂਗੇ ਸਤਿਗੁਰੂ ਜੀ। ਤਜਹ ਉਦਾਸੀ ਹਿਤ ਕਰ ਧਮੂ। ਪਹਿਲਾਂ ਤਾਂ ਜੋ ਘਰ ਵਿੱਚ ਬੈਠ ਕਰਕੇ ਬੜੇ ਉਦਾਸ ਰਹਿੰਦੇ ਸੀ, ਬੜੇ ਉਪਰਾਮਤਾ ਵਿੱਚ ਰਹਿੰਦੇ ਸੀ, ਹੁਣ ਕੰਮ ਕਰਨ ਲੱਗ ਗਏ, ਬੜੇ ਖੁਸ਼ ਹੁੰਦੇ ਹਨ। ਆਨ ਬਿਰਾਜੇ ਨਿਜ ਪ੍ਰਭ ਸਦਨਾ। ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਜਦੋਂ ਘਰੇ ਆਉਂਦੇ ਹਨ, ਆ ਕਰਕੇ ਪਲੰਘ ਉੱਤੇ ਬਿਰਾਜ ਜਾਂਦੇ ਹਨ। ਸੁੰਦਰ ਕਮਲ ਪ੍ਰਫੁੱਲਤ ਬਦਨਾ। ਸੁੰਦਰ ਸੋ ਕਮਲ ਰੂਪੀ ਮੁਖ ਜਿਹੜਾ ਸਤਿਗੁਰਾਂ ਦਾ ਹੈ। ਪੈ ਪੁਨ ਪੀਓ ਖਾਨ ਕਰ ਅਸਨਾ। ਜਦੋਂ ਘਰੇ ਆਉਂਦੇ ਹਨ ਪਹਿਲਾਂ ਮਾਤਾ ਤ੍ਰਿਪਤਾ ਜੀ ਪਾਸੋਂ ਜੋ ਭੋਜਨ ਛਕਦੇ ਹਨ ਉਤੋਂ ਦੁੱਧ ਪੀ ਲੈਂਦੇ ਹਨ ਸਤਿਗੁਰੂ ਜੀ। ਪੌਂਡੇ ਪਾਏ ਦੇਹ ਪਰ ਬਸਨਾ। ਅਤੇ ਫਿਰ ਉਸ ਵਕਤ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਪਲੰਗੇ ਤੇ ਬਿਰਾਜ ਜਾਂਦੇ ਹਨ, ਆਪਦੇ ਕਪੜਾ ਜੋ ਚਾਦਰ ਜਿਹਾ ਲੈ ਲੈਂਦੇ ਹਨ ਆਪਦੇ ਉੱਤੇ। ਕਾਲੂ ਉਠਿਓ ਵੱਡੀ ਪੁਨਸਾਰਾ। ਜਦੋਂ ਸਵੇਰਾ ਹੁੰਦਾ ਹੈ ਬਾਬਾ ਮਹਿਤਾ ਕਾਲੂ ਜੀ ਉੱਠ ਖੜਦੇ ਹਨ। ਸੁਰ ਨਾਨਕ ਉਠ ਬਚਨ ਉਚਾਰਾ। ਤੇ ਉੱਠ ਕਰਕੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਨੂੰ ਬਚਨ ਉਚਾਰਦੇ ਹਨ ਕਿ ਉਠੋ। ਪਿਤਾ ਬੈਨ ਸੁਨ ਕਰ ਜਗ ਸੁਆਮੀ। ਸੋ ਜਗਤ ਦੇ ਮਾਲਕ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਪਿਤਾ ਦੇ ਬਚਨ ਸੁਣ ਕਰਕੇ ਸੁਰਬੀ ਖੋਲ ਭਏ ਅਨੁਗਾਮੀ। ਉੱਠ ਕਰਕੇ ਸੋ ਇਸ ਤਰ੍ਹਾਂ ਮੱਝਾਂ ਗਊਆਂ ਨੂੰ ਖੋਲ ਕਰਕੇ ਇਸ ਤਰ੍ਹਾਂ ਪਿੱਛੇ ਤੁਰੇ ਆ ਰਹੇ ਹਨ ਸਤਿਗੁਰੂ ਜੀ। ਜਹਾਂ ਖੇਤ ਸੁੰਦਰ ਹਰਿਆਈ। ਜਿੱਥੇ ਸੋ ਸੁੰਦਰ ਖੇਤ ਹੈ, ਸੋ ਜਿਸ ਤਰ੍ਹਾਂ ਬਹੁਤਾ ਹਰਿਆ ਭਰਿਆ ਖੇਤ ਆ ਜਾਂਦਾ ਹੈ ਸਤਿਗੁਰਾਂ ਦੇ ਅੱਗੇ, ਉੱਥੇ ਫਿਰ ਮੱਝਾਂ ਨੂੰ ਲੈ ਜਾਂਦੇ ਹਨ ਸਤਿਗੁਰੂ ਜੀ। ਬਾਰ ਬਾਰ ਬਾਰੀ ਬਰਿਆਈ। ਅਤੇ ਇਸੇ ਤਰ੍ਹਾਂ ਜਿਹੜੀਆਂ ਵਾੜ ਸੀ, ਸੋ ਦ ਫੈਂਸਿਸ ਅਰਾਊਂਡ ਦ ਖੇਤ, ਵਾੜਾਂ ਨੂੰ ਤੋੜ ਕਰਕੇ ਸਤਿਗੁਰਾਂ ਨੇ ਇਹ ਜੋ ਮੱਝਾਂ ਗਊਆਂ ਨੂੰ ਉਹ ਹਰੇ ਭਰੇ ਖੇਤ ਵਿੱਚ ਬਾੜ ਦਿੱਤਾ ਹੈ। ਆਪ ਸੋਏਗੇ ਹੋਏ ਸੁਖਾਰੇ। ਸੁੱਖਾਂ ਦੇ ਦਾਤੇ ਸਤਿਗੁਰੂ ਜੀ ਆਪ ਫਿਰ ਉੱਥੇ ਜਾ ਕਰਕੇ ਸੌਂਗੇ। ਖਾਤ ਖੇਤ ਨਹਿ ਅਨੰਤ ਪਧਾਰੇ। ਜਿਹੜੇ ਮੱਝ ਗਊਆਂ ਸੀ ਉਹ ਉੱਥੇ ਜਾ ਕਰਕੇ ਸਾਰਾ ਘਾਹ ਖਾਈ ਜਾਂਦੇ ਹਨ, ਚਾਰਦੇ ਹਨ। ਜਬ ਸਭ ਚਰਗੀ ਗੋ ਗੋ ਧੰਮੂ। ਇਸੇ ਤਰ੍ਹਾਂ ਸਾਰੇ ਜੋ ਰੱਜ ਰੱਜ ਕੇ ਜਿਹੜੇ ਗਊਆਂ ਹਨ ਉੱਥੇ ਜਾ ਕੇ ਬਹਿ ਜਾਂਦੇ ਹਨ। ਦਿਵਸ ਚਰੇ ਆਇਓ ਵਹਿ ਭੂਮੂ। ਤੇ ਫਿਰ ਜਦੋਂ ਸਵੇਰਾ ਹੁੰਦਾ ਹੈ, ਜਦੋਂ ਸਵੇਰਾ ਜ਼ਿਆਦਾ ਹੁੰਦਾ ਹੈ, ਫਿਰ ਜਿਹੜਾ ਖੇਤ ਦਾ ਮਾਲਕ ਸੀ ਉਹ ਉੱਠ ਕਰਕੇ ਆਉਂਦਾ ਹੈ। ਹੇਰ ਕਿਦਾਰ ਸੋ ਭਇਓ ਹਿਰਾਨਾ। ਤੇ ਫਿਰ ਜਦੋਂ ਉਹ ਖੇਤ ਦਾ ਮਾਲਕ ਆਉਂਦਾ ਹੈ, ਜਦੋਂ ਸਾਰਾ ਖੇਤ ਵੇਖਦਾ ਹੈ, ਬੜਾ ਹੈਰਾਨ ਹੁੰਦਾ ਹੈ ਕਿ ਮੱਝਾਂ ਉੱਥੇ ਪਈਆਂ ਹੋਈਆਂ ਹਨ। ਕ੍ਰਿਸ਼ਚਾਰੀ ਕਿਨ ਢੀਠ ਮਹਾਨਾ। ਇਸ ਤਰ੍ਹਾਂ ਕਹਿੰਦਾ ਹੈ ਉੱਚੀ ਉੱਚੀ ਆਵਾਜ਼ਾਂ ਵਿੱਚ ਕਿ ਕਿਹੜਾ ਢੀਠ ਆ ਕਰਕੇ ਇਹ ਮੱਝਾਂ ਨੂੰ ਇੱਥੇ ਲੈ ਆਂਦਾ। ਸਿੰਚ ਸਿੰਚ ਮੈਂ ਬਹੁ ਦਿਨ ਹਾਰਿਓ। ਕਹਿੰਦਾ ਹੈ ਕਿ ਬੜੀ ਮਿਹਨਤ ਨਾਲ ਜੋ ਪਾਣੀ ਪਾ ਪਾ ਕਰਕੇ ਇਹ ਜੋ ਖੇਤ ਜੋ ਇਹਦੀ ਬੜੀ ਮਿਹਨਤੀ ਕੀਤੀ ਹੈ। ਕਿਹ ਨਿਡਰ ਸਭ ਖੇਤ ਉਜਾਰਿਓ। ਕਿਹੜਾ ਨਿਡਰ ਆ ਕਰਕੇ ਆਪਦੇ ਮੱਝਾਂ ਨਾਲ ਗਊਆਂ ਨਾਲ ਇਹ ਸਾਰਾ ਵਿਗਾੜ ਦਿੱਤਾ ਖੇਤ ਮੇਰਾ। ਖਾਏ ਅਗਾਏ ਰਹੀ ਵਿੱਚ ਬੈਸੀ। ਤੇ ਇਸੇ ਤਰ੍ਹਾਂ ਜਿਹੜੀਆਂ ਮੱਝਾਂ ਸੀ ਗਊਆਂ ਸੀ ਖਾ ਖਾ ਕੇ ਜੋ ਰੱਜ ਕੇ ਉੱਥੇ ਲਿਟੇ ਰਹਿੰਦੇ ਸੀ ਮੱਝਾਂ ਉੱਥੇ ਖੇਤ ਵਿੱਚ। ਲਖੀ ਕਿਨਹਿ ਬਿਨਖ ਸਮੀ ਜੈਸੀ। ਤੇ ਉਸ ਵਕਤ ਫਿਰ ਜਿਹੜਾ ਜੋ ਖੇਤ ਦਾ ਮਾਲਕ ਸੀ ਉਹ ਬੜਾ ਹੈਰਾਨ ਹੁੰਦਾ ਹੈ। ਉਹ ਸੋਚਦਾ ਹੈ ਕਿ ਇਹਦੇ ਜੋ ਮੱਝਾਂ ਗਊਆਂ ਦੇ ਕੋਈ ਮਾਲਕ ਨਹੀਂ, ਕੋਈ ਜੋ ਸਾਂਭਣ ਵਾਲਾ ਨਹੀਂ। ਬਚ ਉੱਚੇ ਸੁਨੋ ਸ੍ਰੀ ਗੁਰੂ ਜਾਗੇ। ਸੋ ਇਸ ਤਰ੍ਹਾਂ ਦੇ ਫਿਰ ਬਚਨ ਸੁਣ ਕਰਕੇ ਸਤਿਗੁਰੂ ਸ੍ਰੀ ਜਦੋਂ ਉੱਚੀ ਉੱਚੀ ਇਹ ਮਾਲਕ ਉੱਚੀ ਉੱਚੀ ਆਵਾਜ਼ਾਂ ਮਾਰਦਾ ਸੀ ਕਿ ਕੌਣ ਆ ਗਿਆ ਮੇਰੇ ਖੇਤ ਵਿੱਚ ਬਹਿ ਕੇ ਮੱਝਾਂ ਨੂੰ ਲੈ ਕਰਕੇ ਜੋ ਖੇਤ ਦਾ ਸਾਰਾ ਵਿਗਾੜ ਦਿੱਤਾ। ਜਦੋਂ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਇਸ ਤਰ੍ਹਾਂ ਦੇ ਬਚਨ ਸੁਣਦੇ ਹਨ, ਸਤਿਗੁਰੂ ਜੀ ਵੀ ਉੱਥੇ ਜਾਗ ਜਾਂਦੇ ਹਨ। ਉੱਠ ਕਰ ਵਹਿਰ ਨਿਕਾਸਨ ਲਾਗੇ। ਤੇ ਉਸ ਵਕਤ ਫਿਰ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਉੱਠ ਜਾਂਦੇ ਹਨ ਤੇ ਜਿਹੜੀਆਂ ਮੱਝਾਂ ਸੀ
ਉਹਨਾਂ ਨੂੰ ਫਿਰ ਖੇਤ ਦੇ ਵਿੱਚੋਂ ਬਾਹਰ ਕੱਢ ਦਿੰਦੇ ਹਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ। ਤੇ ਇਹ ਜੋ ਮੱਝਾਂ ਨੂੰ ਖੇਤਾਂ ਵਿੱਚੋਂ ਕੱਢ ਕਰਕੇ ਫਿਰ ਸਤਿਗੁਰੂ ਜੀ ਜਿਹੜਾ ਹੁਣ ਅੱਗੇ ਇਤਿਹਾਸ ਆਊਗਾ ਉਹ ਫਿਰ ਅਗਲੇ ਹਫਤੇ ਸਰਵਣ ਕਰਾਂਗੇ। ਜਿਸ ਤਰ੍ਹਾਂ ਫਿਰ ਮਾਲਕ ਫਿਰ ਜਾ ਕਰਕੇ ਸ਼ਿਕਾਇਤ ਲਾਉਂਦਾ ਹੈ ਤੇ ਜਿਸ ਤਰ੍ਹਾਂ ਫਿਰ ਕੌਤਕ ਸਤਿਗੁਰੂ ਜੀ ਕੌਤਕ ਜੋ ਕਰਦੇ ਹਨ, ਇਸ ਤਰ੍ਹਾਂ ਫਿਰ ਅਗਲੇ ਹਫਤੇ ਸਰਵਣ ਕਰਾਂਗੇ। ਇੱਥੇ ਜੋ ਇਸ ਹਫਤੇ ਦੀ ਕਥਾ ਦੀ ਸਮਾਪਤੀ ਹੈ ਸਾਧ ਸੰਗਤ ਜੀ। ਆਪਾਂ ਸਰਵਣ ਕੀਤਾ ਹੈ, ਸੰਖੇਪ ਰੂਪ ਵਿੱਚ ਇੰਗਲਿਸ਼ ਵੀ ਦੱਸ ਦਈਏ। ਸੋ ਇਨ ਦਿਸ ਵੀਕਸ ਕਥਾ we have listened Satguru Sri Guru Nanak Dev Sahib Ji Maharaj so Baba Mehta Kalu Ji, Sri Guru Nanak Dev Sahib Ji, after blessing Pandit Hardayal Ji with the Gyan Rupi Janeu, they put this sobha, they have this attitude, they put this aura on that they're just Mastane Satguru Sri Guru Nanak Dev Sahib Ji Maharaj. And at that point they go and they stay gupt and they keep their shaktis on the low and they keep it all gupt. And when the Rai Podi Talawandi, the Lok, the people in the Pind, they see Guru Nanak Dev Sahib Ji, they think that they've been possessed by a ghost. They think that they used to do so much Gyan diyan galla, they used to do so much Gyan diyan galla, but now they think that they've been possessed. So they start doing galla between them. And Baba Mehta Kaluji at that point thinks in their mind that we should start Sri Guru Nanak Dev Sahib Ji to do some work, because then their mind will, because they became very udasi, very in Barag, they said that we should start them doing some work, because then their mind will go off that and they will go into work. So at that point they bring Guru Nanak Dev Sahib Ji Maharaj in their laps and they explain to them, and Sri Guru Nanak Dev Sahib Ji agrees to this. They listen to their father, and then the next day they take the goats, the majis, they take them to a cave and they feed them well. They go to the grass and the majis eat well and they are very rajje hoye. When they come home in the evening, Baba Mehta Kalu Ji sees this and they become very happy. So on the first day, Sri Guru Nanak Dev Sahib Ji Maharaj has taken these and they've become very full. They've done work well. Before they used to sit here on the manja. Obviously Sri Guru Nanak Dev Sahib Ji Maharaj has put this attitude on purpose to keep themselves gupt. But they see this and Baba Mehta Kalu Ji is very happy that they've started working and their mind has gone into work, and now slowly they'll be able to work because they're an only son in the house. And at that point, so the next day when they wake up, Baba Mehta Kalu Ji wakes up Guru Nanak Dev Sahib Ji Maharaj. Guru Nanak Dev Sahib Ji Maharaj takes the cows and the majis, they take them again, and this time there's a proper harya parya, so very green field, the khet that they come to, proper harya parya hoya, and they come and there's a fence around it. Guru Nanak Dev Sahib Ji Maharaj breaks the fence and they sends the majis and the goes into that khet, and they eat all the grass, they eat all the khet. And when the person who owns the khet, who is the malik of that khet, when he comes and wakes, when he sees there's a load of majis just laying around on his field, at that point he becomes very haran and he's getting very agitated and angry that which teeth has brought their majis into my khet, and they've just spoilt the khet that I've done so much mehnat on by giving a lot of water to it. And at that point when Sri Guru Nanak Dev Sahib Ji Maharaj hears this, they wake up, they quickly get the majis and they bring them out. And that is where we finished the itihas this week. In the next week we will hear what kautak happens when Sri Guru, how the Malik does a shakayat, and how Sri Guru Nanak Dev Sahib Ji Maharaj's kautak happens. We will listen to that in the next week's katha. So we have listened to the katha this week. इथे कथा दी समाप्ति है साध संगत जी। कथा करदे हैं होईयां अनेकां प्रकार ਦੀਆਂ ਗਲਤੀਆਂ ਹੋ ਗਈਆਂ ਹੋਣਗੀਆਂ ਹਨ। ਆਪ ਦਾ ਅਣਜਾਣ ਬੱਚਾ ਸਮਝ ਕਰਕੇ ਮਾਫ ਕਰ ਦਿਓ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਅਸੀਸ ਬਖਸ਼ਣ, ਸਾਰੀ ਸੰਗਤ ਅਸੀਸ ਬਖਸ਼ੋ। ਇਸੇ ਤਰ੍ਹਾਂ ਨਿਰਵਿਘਨਤਾ ਸਹਿਤ ਇਹ ਕਥਾ ਕਰਵਾਉਂਦੇ ਰਹੋ। ਸੋ ਅਖੀਰਲੀਆਂ ਦੋ ਪੰਕਤੀਆਂ ਪੜ੍ਹ ਕਰਕੇ ਸੋ ਕਥਾ ਦੀ ਸਮਾਪਤ ਕਰੀਏ। ਸਾਰੇ ਸਮੂਹ ਸ਼ਹੀਦਾਂ ਨੂੰ ਯਾਦ ਕਰਦਿਆਂ ਆਪਾਂ ਸੋ ਅਰਦਾਸਾਂ ਕਰੀਏ ਖਾਲਸੇ ਪੰਥ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਕਿ ਜਿਹੜਾ ਪਿਛਲੇ ਹਫਤੇ ਅਸੀਂ ਸ਼ਹੀਦਾਂ ਦਾ ਸਰਵਣ ਕੀਤਾ ਹੈ, ਮਹਾਰਾਜ ਕਿਰਪਾ ਕਰਨੇ ਇਸੇ ਤਰ੍ਹਾਂ ਸੂਰਬੀਰ ਜੋਧੇ ਭੇਜਦੇ ਰਹਿਣ ਕੌਮ ਦੇ ਵਿੱਚ, ਤਾਂ ਕਿ ਜਿਹੜੀ ਸਾਡੀ ਗਲੇ ਉੱਤੇ ਗੁਲਾਮੀ ਹੈ, ਸੰਗਲ ਹੈ, ਇਹ ਤੋੜ ਕਰਕੇ ਖਾਲਸੇ ਪੰਥ ਨੂੰ ਚੜ੍ਹਦੀ ਕਲਾ ਹੋਵੇ। ਇਸ ਤਰ੍ਹਾਂ ਅਰਦਾਸ ਕਰੋ ਮਹਾਰਾਜ ਦੇ ਚਰਨਾਂ ਵਿੱਚ ਕਿ ਖਾਲਸੇ ਪੰਥ ਦੀ ਚੜ੍ਹਦੀ ਕਲਾ ਹੋਵੇ। ਸੋ ਇੱਥੇ ਕਥਾ ਦੀ ਸਮਾਪਤੀ ਹੈ। ਅਖੀਰਲੀਆਂ ਦੋ ਪੰਕਤੀਆਂ ਪੜ੍ਹ ਕਰਕੇ ਗੁਰੂ ਦੀ ਉਸਤਤ ਕਰਕੇ ਕਥਾ ਦੀ ਸਮਾਪਤ ਕਰੀਏ। ਲੇਖਾ ਕਥਾ ਨਾ ਛੂਟੀਐ ਖਿਨ ਖਿਨ ਭੂਲਨਹਾਰ, ਬਖਸ਼ਨਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਬਚ ਉੱਚੇ ਸੁਨ ਸ੍ਰੀ ਗੁਰ ਜਾਗੇ, ਉਠ ਕਰ ਵਹਿਰ ਨਿਕਾਸਨ ਲਾਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।